श्री नानक पाद पंकज बंदन पाद पंकज बंदन सिमरो अंगद दुख निकंदन अमरदास जी हृदय नित त्याब हृदय नित त्याब श्री गुरु रामदास गुण गाओ श्री अर्जन विघ्नन के के नाथक हर गोविंद शुभ सुमत पर पासक आए नमो कर जोरी नमो कर जोरी श्री हर कृष्ण मनावो बहो बहादर परम कृपाला जी परम कृपाला श्री गुरु गोविंद सिंह विशाला धरों धरा पार पुन पुन सीसा जी पुन पुन सीसा बंदों बार बार जगदीता जा मैं अमृत ज्ञान है मान के भगत बैराग श्री गुरु ग्रंथ साहेब उदद बंदों कर अनुराग कंकारा सतगुरु ते प्रसाद सच होए वाहे गुरु जी की फतेह है विघ्न विनाशन सोए जय दिठे मन तेरी किल विख वंजन दूरे सो क्यों विसर माओ मैं जो रहया पर पूरे सो क्यों विसर माओ मैं जो रहया पर पूरे सतनाम श्री वाहिगुरु साहिब जी जिस मुख ते निंदा इन पाखी तिस ते गुर जस कर है बखान वाह ਇਹ ਉਪਚਾਰ ਰੋਗ ਤਨ ਬਿਨ ਸੈ ਹੋਏ ਸਰੀਰ ਸੋ ਪ੍ਰਥਮ ਸਮਾਨ ਪਰਮ ਸਨਮਾਨ ਆਵਰ ਸਾਹਿਬੇ ਕਮਾਲ ਬਾਰਗਾਹੇ ਇਨਾਇਤ ਕੇ ਮਾਲਕ ਕਲਯੁਗੀ ਜੀਵੋਂ ਕੇ ਉਧਾਰ ਕਰਤਾ साहिब साहबा जोत रूप हर आप मेहमान दे मालक तन तन गुरु पिता श्री गुरुदेव गुरु गोबिंद सिंह साहिब जी दे परतख दीदार लई पहुंची गुरु प्यारी साध संगत गुरुदेव जी दी महान इनायत दा सदका साढ़े सारयां दे सिर ते मेहरामत मई रखे हथ दा सदका जीवन दा अज दा दिन भी प्राप्त होया और इस नवें दिन दी जो नवें जन्म समान है इस शाम गुरु गोबिंद सिंह साहिब जी दे चरण कमलां दी खाक दे नाम करना नसीब होया
सतगुरु जी दे दर तो निवाजे हुए कीर्तनिया तो कीर्तन आपने सरवण किया, सोदर की चौंकी दे गायन सरवण किते, फिर भाई साहब भाई दलीप सिंह जी दे कंठ तो हर कीरत हमरी रहराज साहब जी दे पाठ बहुत प्रेम सहित सरवण किते, फिर अरदासां बेनतियां महाराज दे हुक्मनामे चोली च पाए। कुछ समा होर सतगुरु जी दी लड़ीवार जीवन गाथा प्रभु प्रेम विच पिजे हुए बोल गुरु इतिहास विचार राही गुरु दीदार दी झलक प्राप्त होवे। इसलिए जितने माता प्राता हाजरीन हाजरी पर रहे हो, पेशतर गुरु गोबिंद सिंह महाराज जी का दीदार करदिया सत्कार ते नमस्कार करदिया गुरु की पावन फतेह द्वारा सांझ बनाइए। वाहेगुरु जी का खालसा, वाहेगुरु जी की फतेह। कल तक सरवण करदिया इतना आपने प्रेम सहित सरवण किया, भाई सत्ता ते बलवंड जो विद्या का अभिमान करके संगीत का अभिमान करके गुरु नानक देव महाराज जी के संबंध में उन्होंने कुछ होछे बोल बोल दिते। श्री गुरु अर्जन देव जी ने आख्या जाओ चले जाओ, थोड़ा कीर्तन करन दी इत्थे लोड़ कोई नहीं, क्योंकि सब कुछ बर्दाश्त किया जा सकता है, पर कोई मनुख गुरु की निंदा करे गुरु के सिद्धांत की निंदा करे वो बर्दाश्त करना औखा होता है। अज भी थानू बहुत वो तो बहुत भले सन महान सन, भाई लद्दा जी नू बेनतियां करके आख्या तू विचोला बन जा ते सानू गुरु कोलों बख्शवा लै। इस तरह तड़पते रहे जिस तरह मनुख पानी तो बिना मछली तड़पती है, इस तरह तड़पते सन गुरु मिलन तो बगैर। उन्होंने कोई मोह नहीं सी लाउंदा, ये महाराज जी का हुक्मनामा सी भी कोई इन्हों मोह नहीं लाएगा। पहले गुरु दरबार विच कीर्तन करते सन, संगतां घरां विच माण नाल बुलाउंदियां आओ चरण पाओ लंगर छको बस्तर भोजन ते माया भेट करदियां, पर जद गुरु साहब जी ने सेक दिता ते फिर साज मोढे ते रख के घर घर आवाजां देंदे पए ने बई कोई साढ़े कोलों कीर्तन करवा लो। कोई सिख दरवाज़ा नहीं खोलदा सी, ये सिखी दी पाबंदी है, आज़ादी भी है ते पाबंदी भी है। जिमें अलामा इकबाल दे दो बोल ने कि शर्ते आज़ादी है आज़ादी की कुछ पाबंदियाँ, इनमें जो पाबंद है वो असल में आज़ाद है। जेड़ा गुरु दी पाबंदी विच रहिंदा है गुरु दी रहत विच रहिंदिया विकारां तो रहत हो जांदा है आज़ाद हो जांदा है। रहत रहत रह जाहे विकारा, महाराज ने पाबंदी रखी है रहनी रहे सोई सिख मेरा ओ साहेब मैं उसका चेहरा, ते नाले भी कह दिता रहत बिना न सिख कहावे रहत बिना दर चोटा खावे।
ਰਹਿਤ ਪਿਆਰੀ ਮੋਹਿ ਖੋ ਸਿੱਖ ਪਿਆਰਾ ਨਾਹੀ। ਇਸ ਲਈ ਜਦ ਉਹਨਾਂ ਨੇ ਗੁਰੂ ਉਸਤਤ ਦੇ ਸਿਧਾਂਤ ਨੂੰ ਤਿਆਗਿਆ ਅਤੇ ਨਿੰਦਾ ਕੀਤੀ, ਮਹਾਰਾਜ ਨੇ ਕਿਹਾ ਚਲੇ ਜਾਓ, ਫਿਰ ਕਦੀ ਨਾ ਆਇਓ। ਅਤੇ ਜਿਹੜਾ ਇਹਨਾਂ ਨੂੰ ਬਖਸ਼ਵਾਉਣ ਦਾ ਯਤਨ ਕਰੇਗਾ ਉਹਦਾ ਵੀ ਮੂੰਹ ਕਾਲਾ ਹੋਵੇ। ਹੁਕਮਨਾਮਾ ਸੀ ਮਹਾਰਾਜ ਦਾ। ਅੱਜ ਵੀ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤਖਤ ਸਾਹਿਬਾਨ ਤੋਂ ਜੋ ਹੁਕਮਨਾਮਾ ਮਿਲਦਾ, ਜੋ ਆਗਿਆ ਮਿਲਦੀ ਹੈ, ਉਸਨੂੰ ਅਸੀਂ ਸ਼ਰਧਾਵਾਨ ਸਿੱਖ ਸਿਰ ਝੁਕਾ ਕੇ ਮਸਤਕ 'ਤੇ ਰੱਖ ਕੇ ਪ੍ਰਵਾਨ ਕਰਦੇ ਹਾਂ। ਜਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਕੋਈ ਵੀ ਲੈ ਕੇ ਆ ਜਾਏ ਅਤੇ ਅਸੀਂ ਦੋਵੇਂ ਹੱਥ ਕਰਕੇ ਆਪਣੇ ਹੱਥਾਂ ਨੂੰ ਭਾਂਡਾ ਬਣਾ ਕੇ ਪਵਾ ਲੈਂਦੇ ਹਾਂ ਅਤੇ ਸਿਰ ਝੁਕਾ ਕੇ ਛਕਦੇ। ਇਹ ਨਹੀਂ ਕਹਿੰਦੇ ਵੀ ਫਲਾਣਾ ਬੰਦਾ ਲਿਆਇਆ ਅਤੇ ਅਸੀਂ ਕਿਉਂ ਛਕੀਏ, ਫਲਾਣੇ ਨੇ ਬਣਾਇਆ ਅਤੇ ਅਸੀਂ ਕਿਉਂ ਛਕੀਏ। ਕਿਉਂਕਿ ਬਣਾਉਣ ਵਾਲੇ ਦਾ, ਬਣਾਉਣ ਦੀ ਸੇਵਾ ਕਰਨ ਵਾਲੇ ਦਾ, ਵਰਤਾਉਣ ਦੀ ਸੇਵਾ ਕਰਨ ਵਾਲੇ ਦਾ ਪ੍ਰਸ਼ਾਦ ਨਹੀਂ ਆਉਂਦਾ, ਪ੍ਰਸ਼ਾਦ ਸਤਿਗੁਰੂ ਜੀ ਦਾ ਆਪਣਾ ਆਉਂਦਾ। ਇਸੇ ਤਰ੍ਹਾਂ ਹੁਕਮਨਾਮੇ ਨੇ, ਸੰਦੇਸ਼ ਅਤੇ ਉਪਦੇਸ਼ ਨੇ ਤਖਤ ਸਾਹਿਬਾਨ ਦੇ, ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਹਰ ਪ੍ਰਕਾਰ ਲਈ ਸਜਦਾ ਰੱਤ ਹੋਣ ਲਈ ਹੁੰਦੇ ਨੇ, ਪ੍ਰਵਾਨ ਕਰਨ ਲਈ ਹੁੰਦੇ ਨੇ। ਅਤੇ ਜਿਹੜੇ ਪ੍ਰਵਾਨ ਕਰ ਲੈਂਦੇ ਨੇ ਉਹਨਾਂ ਦਾ ਮਾਣ ਲੋਕ ਪ੍ਰਲੋਕ ਵਿੱਚ ਵੱਧ ਜਾਂਦਾ ਹੈ, ਉਹਨਾਂ ਦਾ ਮਾਣ ਸਨਮਾਨ ਇੱਥੇ ਵੀ ਅਤੇ ਦਰਗਾਹ 'ਚ ਵੀ ਹੁੰਦਾ। ਮਹਾਰਾਜ ਜੀ ਦਾ ਹੁਕਮਨਾਮਾ ਸਾਰੇ ਸਿੱਖਾਂ ਨੇ ਮੰਨ ਲਿਆ ਅਤੇ ਮਹਾਰਾਜ ਨੇ ਇਹ ਵੀ ਕਹਿ ਦਿੱਤਾ ਜੋ ਇਹਨਾਂ ਨੂੰ ਬਖਸ਼ਵਾਏਗਾ ਉਹਦਾ ਵੀ ਮੂੰਹ ਕਾਲਾ ਹੋਏਗਾ। ਸਤਿਗੁਰੂ ਨੇ ਇੱਕ ਰਸਤਾ ਰੱਖ ਦਿੱਤਾ ਸੀ ਉਹਨਾਂ ਨੂੰ ਬਖਸ਼ਵਾਉਣ ਦਾ, ਵੀ ਇਸ ਤਰ੍ਹਾਂ ਕੋਈ ਬਖਸ਼ਿਆ ਵੀ ਜਾ ਸਕਦਾ। ਭਾਈ ਲੱਦਾ ਪਰਉਪਕਾਰੀ ਨੇ ਲਾਹੌਰ ਵਿੱਚ ਵੀ ਅਤੇ ਅੰਮ੍ਰਿਤਸਰ ਵਿੱਚ ਵੀ ਆਪਣਾ ਮੂੰਹ ਕਾਲਾ ਕਰਕੇ ਪਰਉਪਕਾਰ ਕਰਦਿਆਂ, ਉਹਨਾਂ ਨੇ ਮੂੰਹ ਕਿਸੇ ਇਲਜ਼ਾਮ ਤਹਿਤ ਕਾਲਾ ਨਹੀਂ ਕੀਤਾ, ਕਿਸੇ ਕਲੰਕ ਕਰਕੇ ਕਾਲਾ ਨਹੀਂ ਹੋਇਆ। ਉਹਨਾਂ ਪਰਉਪਕਾਰ ਲਈ ਇਹ ਸੇਵਾ ਕੀਤੀ ਵੀ ਮਹਾਰਾਜ ਦੀ ਆਗਿਆ ਇਸ ਤਰ੍ਹਾਂ ਮੰਨੀ ਜਾ ਸਕਦੀ ਹੈ, ਅਤੇ ਫਿਰ ਬੇਨਤੀ ਕੀਤੀ ਮਹਾਰਾਜ ਮੈਂ ਆਪ ਜੀ ਦਾ ਹੁਕਮਨਾਮਾ ਸਿਰ ਮੱਥੇ 'ਤੇ ਮੰਨ ਲਿਆ, ਮੂੰਹ 'ਤੇ ਕਾਲਖ ਲਗਾ ਲਈ ਹੈ, ਅਤੇ ਕੋਈ ਜ਼ਰੂਰੀ ਦਬਾਅ ਨਹੀਂ ਹੈ ਬਈ ਤੁਸੀਂ ਮੇਰੇ ਕਾਲਖ ਲਾਉਣ 'ਤੇ ਇਹਨਾਂ ਨੂੰ ਬਖਸ਼ ਦੇਵੋ। ਜੇ ਆਪ ਚਾਹੋ ਮੈਂ ਆਪ ਜੀ ਦਾ ਹੁਕਮ ਮੰਨ ਲਿਆ, ਆਪ ਇਹਨਾਂ ਨੂੰ ਬਖਸ਼ ਸਕਦੇ ਹੋ। ਬਖਸ਼ਣ ਦਾ ਯਤਨ ਕਰਨਾ ਇਹ ਭਾਈ ਲੱਦਾ ਜੀ ਦਾ ਪਰਉਪਕਾਰ ਹੈ, ਪਰ ਬਖਸ਼ਣਾ ਇਹ ਭਾਈ ਲੱਦਾ ਜੀ ਦਾ ਬਲ ਨਹੀਂ ਹੈ, ਸਤਿਗੁਰੂ ਜੀ ਦਾ ਬਲ। ਜੇ ਭਾਈ ਲੱਦਾ ਜੀ ਦਾ ਬਲ ਹੁੰਦਾ ਤਾਂ ਉਦੋਂ ਹੀ ਕਹਿ ਦਿੰਦਾ ਵੀ ਜਾਓ ਮੈਂ ਮੂੰਹ ਕਾਲਾ ਕਰ ਲਿਆ, ਹੁਣ ਤੁਸੀਂ ਬਖਸ਼ੇ ਗਏ, ਹੁਣ ਜਿੱਥੇ ਮਰਜ਼ੀ ਜਾਓ। ਇਸ ਲਈ ਵੱਡੇ ਤੋਂ ਵੱਡਾ ਪਰਉਪਕਾਰ ਕਰਕੇ ਵੀ ਸਿੱਖ ਆਪਣਾ ਬਲ ਪ੍ਰਗਟ ਨਹੀਂ ਕਰਦਾ, ਬਲ ਸਿੱਖ ਗੁਰੂ ਦੇ ਨੂੰ ਹੀ ਸਜਦਾ ਕਰਦਾ। ਇਸ ਢੰਗ ਨਾਲ ਭਾਈ ਲੱਦਾ ਪਰਉਪਕਾਰੀ ਨੇ ਪਰਉਪਕਾਰ ਕਰਦਿਆਂ ਉਹਨਾਂ ਦੋਹਾਂ ਨੂੰ ਬਖਸ਼ਵਾਇਆ ਅਤੇ ਮਹਾਰਾਜ ਜੀ ਨੇ ਅਪਰਾਧ ਮੁਕਤ ਕਰ ਦਿੱਤਾ, ਦੋਸ਼ ਮੁਕਤ ਕਰ ਦਿੱਤਾ। ਆਖਣ ਲੱਗੇ ਠੀਕ ਹੈ ਭਾਈ ਲੱਦਾ, ਤੈਨੂੰ ਨਾ ਨਹੀਂ ਕਰ ਸਕਦੇ, ਫਿਰ ਹੁਣ ਕੀ ਕਰਨਾ। ਮਹਾਰਾਜ ਕਹਿਣ ਲੱਗੇ ਜਿਸ ਉਹਨਾਂ ਦਾ ਸਰੀਰ ਵੀ ਫਟ ਗਿਆ ਸੀ, ਫਿੱਟ ਗਿਆ ਸੀ, ਰੋਗੀ ਹੋ ਗਿਆ ਸੀ, ਪੀੜਾ ਸਹਿਣ ਨਹੀਂ ਹੁੰਦੀ ਸੀ। ਜੇ ਕੋਈ ਗੁਰੂ ਦੀ ਨਿੰਦਾ ਕਰੇ, ਗੁਰੂ ਸਿਧਾਂਤ ਦੀ ਨਿੰਦਾ ਕਰੇ, ਸ੍ਰੀ ਅਕਾਲ ਤਖਤ ਸਾਹਿਬ ਦੀ ਨਿੰਦਾ ਕਰੇ ਤਾਂ ਉਹ ਰੋਗੀ ਹੋ ਜਾਂਦਾ ਹੈ, ਉਹ ਨਿਰੋਗ ਨਹੀਂ ਰਹਿ ਸਕਦਾ। ਅਤੇ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸਾਹਿਬਾਨ ਦਾ ਸਨਮਾਨ ਕਰੇ ਤਾਂ ਉਹਦਾ ਸਰੀਰ ਨਿਰੋਗੀ ਹੋ ਜਾਂਦਾ, ਰੋਗ ਮੁਕਤ ਹੋ ਜਾਂਦਾ। ਹੁਣ ਤੁਸੀਂ ਸਾਰੇ ਇਤਨਾ ਲੰਬਾ ਸਫ਼ਰ ਕਰਕੇ ਕੋਈ ਟ੍ਰੇਨਾਂ 'ਤੇ, ਕੋਈ ਬਾਈ ਰੋਡ, ਕੋਈ ਜਹਾਜ਼ਾਂ 'ਤੇ ਆਏ ਹੋ,
ਤੇ ਕਿਸ ਵਾਸਤੇ ਆਏ ਹੋ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਸਨਮਾਨ ਕਰਨ ਵਾਸਤੇ ਆਏ ਹੋ। ਕੀ ਕੀਤਾ ਆਪਣੇ ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਬਾਹਰਲੀ ਦਰਸ਼ਨੀ ਡਿਉੜੀ ਦਿਖ ਗਈ ਸੀ, ਉੱਥੇ ਹੀ ਤੁਸੀਂ ਜ਼ਮੀਨ 'ਤੇ ਹੱਥ ਲਾ ਕੇ ਅਤੇ ਧੂੜ ਮੱਥੇ 'ਤੇ ਲਾ ਲਈ ਵੀ ਕਲਗੀਆਂ ਵਾਲਿਆ ਤੇਰੇ ਘਰ ਆਏਗਾ, ਇਹ ਸਨਮਾਨ ਕੀਤਾ। ਅਗਲੀ ਕਥਾ ਸਰਵਣ ਕਰੀਏ ਪੇਸ਼ਤਰ ਜਿਤਨੇ ਬੈਠੇ ਹੋ। ਭਾਈ ਲੱਦਾ ਪਰਉਪਕਾਰੀ ਨੂੰ ਵੀ ਨਮਸਕਾਰ ਕਰੀਏ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਤੇ ਵੀ ਨਮਸਕਾਰ ਕਰੀਏ। ਭਾਈ ਸੱਤਾ ਅਤੇ ਬਲਵੰਡ ਦੇ ਚਰਨਾਂ 'ਤੇ ਵੀ ਨਮਸਕਾਰ ਕਰੀਏ। ਜਿਸ ਨੂੰ ਪਤਾ ਲੱਗ ਗਿਆ ਕਿ ਜਿੰਨਾ ਚਿਰ ਮੈਂ ਬਖਸ਼ਿਆ ਨਾ ਜਾਵਾਂਗਾ ਮੇਰਾ ਜੀਵਨ ਨਹੀਂ ਚੱਲ ਸਕਣਾ। ਅੱਜ ਤਾਂ ਕਈ ਲੋਕ ਨੇ ਜਿਨ੍ਹਾਂ ਨੂੰ ਤਖਤ ਸਾਹਿਬਾਨ ਨੇ ਬੁਲਾਇਆ ਫਿਰ ਆਏ ਹੀ ਨਹੀਂ, ਫਿਰ ਬਾਗੀ ਹੋ ਗਏ। ਜੇ ਆਏ ਵੀ ਤਾਂ ਆਪਣਾ ਜੋ ਲਿਖ ਕੇ ਲਿਆਏ ਸੀ ਗੋਲਕ 'ਤੇ ਰੱਖ ਕੇ ਚਲੇ ਗਏ ਵੀ ਇੱਥੇ ਹੀ ਆ ਹੀ ਤਖਤ ਹੈ, ਅਸੀਂ ਕਿਸੇ ਬੰਦੇ ਨਾਲ ਗੱਲ ਨਹੀਂ ਕਰਦੇ, ਇਹ ਫਲਾਣੇ ਨੇ ਕਹਿ ਦਿੱਤਾ, ਆਹ ਸ਼ਬਦ ਲਿਖ ਦਿੱਤੇ, ਆਹ ਕਰ ਦਿੱਤਾ। ਸਤਿਗੁਰੂ ਜੀ ਦੇ ਘਰ ਦੇ ਹੁਕਮਨਾਮਿਆਂ ਨੂੰ ਵੀ ਮੰਦਭਾਗਾ ਕਹਿੰਦੇ ਨੇ, ਬਈ ਮੰਦਭਾਗਾ ਕਾਰਨ ਕੀ ਹੈ? ਜਾਂ ਸਮਝ ਨਹੀਂ ਹੈ ਅਤੇ ਜਾਂ ਸਤਿਗੁਰੂ ਜੀ ਦਾ ਸਨਮਾਨ ਨਹੀਂ ਹੈ, ਇਸ ਲਈ ਇਹੋ ਜਿਹੇ ਸ਼ਬਦ ਵਰਤਦੇ। ਇਸ ਨਾਲ ਸਿੱਖੀ ਕਮਜ਼ੋਰ ਹੁੰਦੀ ਹੈ, ਗੁਰੂ ਨਾਨਕ ਦੇ ਸਿਧਾਂਤ ਦਾ ਅਪਮਾਨ ਹੁੰਦਾ ਹੈ। ਅਤੇ ਜਿਹੜਾ ਸਿੱਖੀ ਨੂੰ ਕਮਜ਼ੋਰ ਕਰੇ, ਜਿਹੜਾ ਗੁਰੂ ਨਾਨਕ ਦੇ ਸਿਧਾਂਤ ਦਾ ਅਪਮਾਨ ਕਰੇ, ਉਹ ਵਿਦਵਾਨ ਹੋ ਸਕਦਾ, ਸੰਗੀਤਕਾਰ ਹੋ ਸਕਦਾ, ਕੋਈ ਰਾਜਾ ਮਹਾਰਾਜਾ ਵੀ ਹੋ ਸਕਦਾ ਹੈ, ਪਰ ਸੱਚ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਨਹੀਂ ਹੋ ਸਕਦਾ। ਸਿੱਖ ਬਚਨ ਮੰਨਣ ਵਾਲਾ ਹੀ ਹੋ ਸਕਦਾ ਹੈ। ਸਰਵਣ ਕਰੀਏ ਇੱਕ ਵਾਰੀ ਆਖੋ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਇੱਕ ਵਾਰੀ ਫਿਰ ਆਖੋ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਜਿਸ ਮੁਖ ਤੇ ਨਿੰਦਾ ਇਨ ਪਾਖੀ। ਮਹਾਰਾਜ ਕਹਿਣ ਲੱਗੇ, ਜਿਹੜੇ ਮੂੰਹ ਨਾਲ ਇਹਨਾਂ ਨੇ ਗੁਰੂ ਦੀ ਨਿੰਦਿਆ ਕੀਤੀ, ਸਤਿਗੁਰੂ ਜੀ ਬਾਰੇ ਆਪ ਸ਼ਬਦ ਵਰਤੇ ਹਨ, ਤਿਸ ਤੇ ਗੁਰ ਜਸ ਕਰ ਹੈ ਬਖਾਨ। ਜਾਓ ਹੁਣ ਇਹਨਾਂ ਨੂੰ ਕਹਿ ਦਿਓ ਬਈ ਉਸੇ ਹੀ ਜ਼ਬਾਨ ਨਾਲ ਗੁਰੂ ਦਾ ਜਸ ਕਰਨ ਲੱਗ ਪਏ ਜਿਹੜੇ ਕਿਤੇ ਰੁਕੇ ਹੋਏ ਨੇ, ਗੁਰੂ ਪੰਥ 'ਚੋਂ ਵਿਛੜ ਗਏ ਨੇ, ਗੁਰੂ ਪੰਥ ਤੋਂ ਆਕੀ ਹੋ ਗਏ ਨੇ। ਉਹਨਾਂ ਨੂੰ ਮੈਂ ਰਾਏ ਦੇਣਾ ਚਾਹੁੰਦਾ ਬਈ ਫਿਰ ਆ ਜਾਓ, ਗੁਰੂ ਪੰਥ ਫਿਰ ਬਖਸ਼ੰਦ ਹੈ, ਗੁਰੂ ਬਖਸ਼ਣ ਯੋਗ ਹੈ, ਅਤੇ ਆਪਣੀ ਮਹਾਰਾਜ ਜੀ ਦੇ ਘਰ ਦੀ ਬਰਕਤ ਝੋਲੀ 'ਚ ਪਵਾਓ ਅਤੇ ਖੁਸ਼ੀਆਂ ਨਾਲ ਆਪਣਾ ਜੀਵਨ ਬਤੀਤ ਕਰੋ। ਕਿਉਂਕਿ ਜੋ ਸਨਮਾਨ ਲੋਕ ਪਰਲੋਕ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਝੁੱਕ ਕੇ ਮਿਲਣਾ, ਉਹ ਆਕੀ ਹੋ ਕੇ ਨਹੀਂ ਮਿਲਣਾ। ਸਮੇਂ ਦਾ ਪਤਾ ਨਹੀਂ ਕਿਹੜਾ ਸਵਾਸ ਆਖਰੀ ਸਵਾਸ ਹੋਵੇ। ਹਰ ਜਪਦਿਆਂ ਕਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੇ ਕਿ ਨਾ ਆਵੇ ਰਾਮ। ਇਸ ਲਈ ਝਲ ਝਟਪਟ ਮਹਾਰਾਜ ਜੀ ਦੇ ਜੋ ਬਾਗੀ ਹੋਏ ਹੋਏ ਨੇ ਪੇਸ਼ ਹੋ ਜਾਣ, ਜਿਸ ਜ਼ਬਾਨ ਨਾਲ ਆਕੀ ਹੋਣ ਦੇ ਸ਼ਬਦ ਆਖੇ ਉਸੇ ਹੀ ਜ਼ਬਾਨ ਨਾਲ ਸਿੱਖ ਹੋਣ ਦੇ ਸ਼ਬਦ ਆਖਣ, ਬਖਸ਼ੇ ਜਾਣਗੇ, ਇਹੀ ਤਰੀਕਾ। ਮੈਂ ਵਿਅਕਤੀਗਤ ਕਿਸੇ ਨੂੰ ਨਹੀਂ ਕਹਿ ਰਿਹਾ, ਮੈਂ ਸਾਮਾਨਿਆ ਜਨਰਲ ਗੱਲ ਕਰਦਾ ਪਿਆ। ਧਿਆਨ ਪੂਰਵਕ ਇਹਨਾਂ ਬੋਲਾਂ ਨੂੰ ਸਰਵਣ ਕਰੋ। ਸਾਹਿਬ ਕਹਿਣ ਲੱਗੇ, ਜਿਸ ਮੁੱਖ ਤੋਂ ਗੁਰੂ ਨਾਨਕ ਦੀ ਨਿੰਦਾ ਕੀਤੀ ਹੈ, ਹੁਣ ਉਸੇ ਹੀ ਜ਼ਬਾਨ ਨਾਲ ਗੁਰੂ ਦਾ ਸਨਮਾਨ ਕਰਨ। ਇਹ ਉਪਚਾਰ ਰੋਗ ਤਨ ਬਿਨ ਸੈ। ਇਹਨਾਂ ਦਾ ਉਪਚਾਰ ਇਹੀ ਹੈ, ਇਹਨਾਂ ਦੇ ਸਰੀਰ ਦਾ ਰੋਗ ਬਿਨਸ ਜਾਏ। ਆਪ ਕਰਕੇ ਦੇਖ ਲਓ, ਕਿਸੇ ਦਾ ਸਰੀਰ ਰੋਗੀ ਹੈ, ਮਨ ਸੋਗੀ ਹੈ, ਅਤੇ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਮੂਲ ਮੰਤਰ ਹੈ, ਉਸਦਾ ਪਾਠ ਕਰੋ, ਗੁਰਮੰਤਰ ਦਾ ਜਾਪ ਕਰੋ, ਚੌਪਈ ਸਾਹਿਬ ਦੇ ਪਾਠ ਕਰ ਲਓ, ਅਤੇ ਗੁਰੂ ਸੰਗਤਾਂ ਦੇ ਜੋੜਿਆਂ ਦੀ ਖਾਕ ਮਸਤਕ 'ਤੇ ਲਾਓ,
ਜਿਹੜਾ ਰੋਗ ਦੁਨੀਆ 'ਚ ਕੋਈ ਵੀ ਨਹੀਂ ਮਿਟਾ ਸਕਦਾ, ਉਹ ਰੋਗ ਤੁਹਾਡਾ ਗੁਰੂ ਨਾਨਕ ਦੀ ਸੰਗਤ ਦੇ ਜੋੜੇ ਝੜਨ ਨਾਲ ਹੀ ਮੁੱਕ ਜਾਏਗਾ। ਮਹਾਰਾਜ ਜੀ ਦੇ ਸੰਗਤਾਂ ਦੇ ਜੋੜਿਆਂ ਦੀ ਧੂੜ 'ਚ ਇਤਨੀ ਤਾਕਤ ਹੈ, ਇਤਨੀ ਸਮਰੱਥਾ ਹੈ। ਮਹਾਰਾਜ ਜੀ ਦਾ ਜਾਪ ਕਰਨ ਨਾਲ, ਸੇਵਾ ਕਰਨ ਨਾਲ ਸਭ ਰੋਗ ਮਿਟਾਏ, ਨਵਾਂ ਨਰੋਆ ਨਾਨਕ ਰੱਖਾ ਆਪੇ ਹੋਆ। ਗੁਰੂ ਆਪ ਰਾਖੀ ਕਰ ਲੈਂਦਾ, ਸਭ ਰੋਗ ਗੁਆਚ ਜਾਂਦੇ ਨੇ ਤੇ ਗੁਰੂ ਦੀ ਰਾਖੀ ਪ੍ਰਾਪਤ ਹੋ ਜਾਂਦੀ ਹੈ। ਹੋਏ ਸਰੀਰ ਸੁਪ੍ਰਥਮ ਸਮਾਨ, ਮਹਾਰਾਜ ਕਹਿਣ ਲੱਗੇ ਇਹਨਾਂ ਦਾ ਸਰੀਰ ਪਹਿਲਾਂ ਵਾਂਗੂ ਹੀ ਹੋ ਜਾਏਗਾ, ਤੰਦਰੁਸਤ ਹੋ ਜਾਏਗਾ, ਜਿੰਨਾ ਸੁਰੀਲਾ ਕੰਠ ਪਹਿਲੇ ਸੀ ਉਨਾ ਹੀ ਹੋ ਜਾਏਗਾ, ਜਿੰਨੀ ਸੁਰਤਾਲ ਦੀ ਸਮਝ ਸੀ ਉਹ ਸਾਰੀ ਫਿਰ ਪ੍ਰਾਪਤ ਹੋ ਜਾਏਗੀ, ਜਿਤਨਾ ਪ੍ਰੇਮ ਇਹਨਾਂ ਦੇ ਕੰਠ 'ਚ ਬਰਸਦਾ ਸੀ ਉਹ ਫਿਰ ਬਰਸ ਪਏਗਾ। ਤਬ ਲੱਦੇ ਦੋਨੋ ਸੰਗ ਭਾਖਿਓ, ਫਿਰ ਭਾਈ ਲੱਦਾ ਜੀ ਨੇ ਦੋਹਾਂ ਨੂੰ ਆਖਿਆ। ਹੁਕਮਨਾਮਾ ਗੁਰੂ ਦਾ ਸੁਣਾਉਣ ਵਾਲਾ ਇੱਕ ਸਿੱਖ ਹੈ, ਭਾਈ ਲੱਦਾ ਜੀ ਨੇ ਮਹਾਰਾਜ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਅਦਬ ਕਰਦਿਆਂ ਹੋਇਆਂ ਸਤਿਗੁਰੂ ਜੀ ਦੇ ਬਚਨ ਅੱਗੇ ਆਖੇ, ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ। ਇਹ ਜੋ ਰੋਜ਼ ਤੁਸੀਂ ਤਖਤ ਪਟਨਾ ਸਾਹਿਬ ਤੋਂ ਸੁਣਦੇ ਹੋ ਨਾ, ਮੈਂ ਹੁਣੇ ਹੋਲੇ ਮਹੱਲੇ ਦੇ ਸਮਾਗਮਾਂ ਸ਼੍ਰੀ ਕੇਸਗੜ੍ਹ ਸਾਹਿਬ ਗਿਆ ਸੀ, ਸਾਰਾ ਪੰਥ ਉੱਥੇ ਇਕੱਠਾ ਹੋਇਆ ਸੀ। ਸਾਡੇ ਸਤਿਕਾਰਯੋਗ ਤਖਤ ਪਟਨਾ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਅਵਤਾਰ ਸਿੰਘ ਹਿੱਤ ਹੋਣਾ ਨੇ ਵੀ ਪਹੁੰਚਣਾ ਸੀ, ਪਰ ਉਹ ਸਿਹਤਯਾਬੀ ਨਾ ਹੋਣ ਕਰਕੇ ਪਹੁੰਚ ਨਾ ਸਕੇ। ਸ਼੍ਰੀ ਮਾਨ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਉਹ ਵੀ ਸਿਹਤ ਢਿੱਲੀ ਹੋਣ ਕਰਕੇ ਨਾ ਪਹੁੰਚ ਸਕੇ। ਪਹਿਲੇ ਦਿਨ ਹੀ ਮੈਂ ਅਖਬਾਰਾਂ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਕਰੋਨਾ ਬਿਮਾਰੀ ਦਾ ਬੜਾ ਸਹਿਮ ਹੈ ਸਾਰੇ ਪਾਸੇ, ਅਤੇ ਇਸ ਸਾਲ ਸੰਗਤਾਂ ਘੱਟ ਤਾਂ ਨਹੀਂ ਆਈਆਂ, ਅਤੇ ਮੈਨੂੰ 8 ਤਰੀਕ ਨੂੰ ਕਹਿਣ ਲੱਗੇ ਹੁਣ ਤੱਕ 13 ਲੱਖ ਸੰਗਤਾਂ ਮੱਥਾ ਟੇਕ ਗਈਆਂ, ਅਤੇ ਅਜੇ ਹੋਲਾ ਮਹੱਲਾ 10 ਤਰੀਕ ਨੂੰ, 8 ਤਰੀਕ ਤੱਕ 13 ਲੱਖ ਸੰਗਤਾਂ ਮੈਨੂੰ ਕਹਿਣ ਲੱਗੇ ਮੱਥਾ ਟੇਕ ਗਈ। ਅਤੇ ਮੈਂ ਕਿ ਇਹਦਾ ਮਤਲਬ ਇਹ ਹੈ ਵੀ ਜਿਹੜਾ ਗੁਰੂ ਦੇ ਕਰਾਉਣ ਨੂੰ ਨਮਸਕਾਰ ਕਰਦਾ ਹੈ, ਸੈਂਕੜੇ ਕਰੋਨੇ ਇਕੱਠੇ ਹੋ ਕੇ ਆ ਜਾਣ, ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਜੇ 8 ਤਰੀਕ ਤੱਕ 13 ਲੱਖ ਲੋਕ ਮੱਥਾ ਟੇਕ ਗਏ ਨੇ ਤਾਂ ਫਿਰ ਹਫ਼ਤਾ ਹੋਰ ਵੀ ਚੱਲਦਾ ਰਹਿੰਦਾ, ਇਹਦਾ ਮਤਲਬ ਇੰਨੀ ਸੰਗਤ ਤਾਂ ਹੋਰ ਵੀ ਆਈ ਹੋਵੇ। 26-27 ਲੱਖ ਗੁਰਸਿੱਖ ਸੰਗਤਾਂ ਮੱਥਾ ਟੇਕਣ ਆਈਆਂ। ਇੱਕ ਖਬਰ ਦੱਸ ਦਿਓ ਵੀ ਜਿਹਨੇ ਇਹ ਕਿਹਾ ਹੋਵੇ ਵੀ ਮੈਂ ਅਨੰਦਪੁਰ ਸਾਹਿਬ ਗਿਆ ਅਤੇ ਉੱਥੇ ਕਰੋਨਾ ਲੈ ਕੇ ਆ ਗਿਆ, ਕੋਈ ਹੈ ਖਬਰ? ਹਾਂ ਇਹ ਤਾਂ ਹੋਈ ਹੋਵੇਗੀ ਭਈ ਮੈਂ ਸ਼੍ਰੀ ਪਟਨਾ ਸਾਹਿਬ ਆਇਆ, ਸ਼੍ਰੀ ਕੇਸਗੜ੍ਹ ਸਾਹਿਬ ਆਇਆ, ਸ਼੍ਰੀ ਦਰਬਾਰ ਸਾਹਿਬ ਆ ਕੇ ਇਸ਼ਨਾਨ ਕੀਤਾ ਅਤੇ ਮੇਰਾ ਫਲਾਣਾ ਰੋਗ ਖਤਮ ਹੋ ਗਿਆ, ਇਹ ਖਬਰ ਤਾਂ ਆਈ ਹੋਏ, ਪਰ ਇਹ ਖਬਰ ਨਹੀਂ ਅੱਜ ਤੱਕ ਆਈ, ਕਿਉਂਕਿ ਗੁਰੂ ਰੋਗ ਕੱਟਦਾ ਹੈ, ਸਤਿਗੁਰ ਪੂਰਾ ਵੈਦ ਹੈ, 5 ਰੋਗ ਅਸਾਧ ਨਿਵਾਰ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦੋ। ਇੱਕ ਕੰਮ ਕਰਿਆ ਕਰੋ, ਜਿਹੜੀ ਸਾਖੀ ਤਖਤ ਪਟਨਾ ਸਾਹਿਬ ਜੀ ਤੋਂ ਤੁਸੀਂ ਸੁਣਦੇ ਹੋ, ਆਪਣੇ ਘਰਾਂ ਵਿੱਚ ਵੀ ਲੱਖਾਂ ਹੀ ਸੰਗਤਾਂ ਸੁਣ ਰਹੀਆਂ ਨੇ, ਇਹ ਇੱਕ ਕਿਸੇ ਨੂੰ ਅੱਗੇ ਇੱਕ ਸੁਣਾ ਲਿਆ ਕਰੋ, ਕਿਸੇ ਇੱਕ ਨੂੰ ਵੀ ਅੱਜ ਤਖਤ ਪਟਨਾ ਸਾਹਿਬ ਵਿਖੇ ਆਹ ਕਥਾ ਹੋਈ, ਜਿਵੇਂ ਭਾਈ ਸੱਤਾ ਬਲਵੰਡ ਦੇ ਬਖਸ਼ਣ ਵਾਲੀ ਗੱਲ ਹੈ। ਜੇ 2 ਮਿੰਟ ਵਿੱਚ ਤੁਸੀਂ ਗੁਰੂ ਦੀ ਕਥਾ ਸੁਣਾ ਦਿਓਗੇ ਤਾਂ ਜਨਮਾਂ ਜਨਮਾਂ ਦੇ ਕੀਤੇ ਹੋਏ ਪਾਪ ਮੁੱਕ ਜਾਵਣਗੇ, ਅਤੇ ਸਰੀਰ ਰੋਗ ਰਹਿਤ ਅਤੇ ਮਨ ਸੋਗ ਰਹਿਤ ਹੋ ਜਾਏ। ਮਹਾਰਾਜ ਦੇ ਬੋਲ ਨੇ, ਫੁਰਮਾਨ ਕਰਦੇ ਨੇ, ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਿਰੋਆ ਗੁਰੂ ਮਿਹਰ ਕਰ ਦੇਵੇਗਾ। ਇਹ ਬੋਲ ਸਤਿਗੁਰੂ ਜੀ ਨੇ ਆਖੇ,
ਵੀ ਜੋ ਨਿੰਦਾ ਕੀਤੀ ਹੈ ਉਹ ਛੱਡ ਦੇਣ, ਮਾਫ਼ੀ ਮੰਗ ਲੈਣ, ਅਤੇ ਉਸੇ ਹੀ ਜ਼ਬਾਨ ਨਾਲ ਗੁਰੂ ਦੀ ਉਪਮਾ ਕਰਨ ਅਤੇ ਰੋਗ ਮਿਟ ਜਾਵਣਗੇ। ਕਪ ਦੁੱਖ ਪੰਜਨ ਕਰ ਹੁਸਨਾਨ। ਅਤੇ ਮਹਾਰਾਜ ਨੇ ਇਹ ਵੀ ਜੋ ਬਚਨ ਕੀਤਾ ਭਾਈ ਲੱਦਾ ਜੀ ਨੇ ਸੁਣਾਇਆ, ਆਖਿਆ ਜਾਓ ਹੁਣ ਦੁੱਖ ਭੰਜਣੀ ਬੇਰ ਥੱਲੇ ਇਸ਼ਨਾਨ ਕਰ ਲਓ। ਬਾਣੀ ਹੀ ਦੁੱਖ ਭੰਜਣੀ ਹੈ, ਦੁੱਖ ਭੰਜਣ ਤੇਰਾ ਨਾਮ ਜੀ, ਦੁੱਖ ਭੰਜਣ ਤੇਰਾ ਨਾਮ। ਮਹਾਰਾਜ ਜੀ ਦੇ ਨਾਮ ਦੀ ਬਰਕਤ ਨਾਲ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇਹ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਹੈ, ਕੀਰਤਨ ਹੁੰਦਾ ਰਹਿੰਦਾ। ਮਹਾਰਾਜ ਜੀ ਦੇ ਪਰਿਵਾਰ ਦੇ ਚਰਨ ਪਏ ਸਨ, ਵੈਸਾਖ ਮਹੀਨੇ ਮਹਾਰਾਜ ਇੱਥੇ ਪਹੁੰਚੇ ਸਨ ਅਤੇ ਸਾਰੇ ਪਰਿਵਾਰ ਦੇ ਚਰਨ ਪਏ। ਮਾਤਾ ਨਾਨਕੀ ਸਾਹਿਬਾ, ਧੰਨ ਧੰਨ ਮਾਤਾ ਗੁਜਰੀ ਸਾਹਿਬਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਮਾ ਕਿਰਪਾਲ ਚੰਦ ਜੀ ਅਤੇ ਸਵਯਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਦ ਇੱਥੇ ਚਰਨ ਪਾਏ ਤਾਂ ਇਹ ਮੁੱਦਤਾਂ ਦਾ ਸੁੱਕਾ ਹੋਇਆ ਬਾਗ ਉਸੇ ਵੇਲੇ ਹੀ ਹਰਿਆ ਭਰਿਆ ਹੋ ਗਿਆ ਸੀ, ਅੱਜ ਵੀ ਹਰਿਆ ਭਰਿਆ। ਕਈ ਮਾਤਾਵਾਂ ਇੱਥੇ ਸੁੱਕੇ ਹੋਏ ਬੱਚੇ ਲੈ ਕੇ ਆਈ, ਜਿਨ੍ਹਾਂ ਨੂੰ ਸੋਕੜੇ ਦੀ ਬਿਮਾਰੀ ਹੋ ਗਈ ਸੀ, ਬਈ ਨਹੀਂ ਠੀਕ ਹੁੰਦਾ, ਬੜੇ ਇਲਾਜ ਕਰਾਏ ਅਤੇ ਗੁਰੂ ਕੇ ਬਾਗ ਦੇ ਸਰੋਵਰ ਵਿੱਚ ਇਸ਼ਨਾਨ ਕਰਾਇਆ। ਸਰੋਵਰ ਤੋਂ ਪਹਿਲਾਂ ਖੂਹ ਹੈਗਾ, ਉਹ ਖੂਹ ਦਾ ਹੀ ਜਲ ਸਰੋਵਰ 'ਚ ਹੈ, ਇਸ਼ਨਾਨ ਕਰਾਉਂਦੀਆਂ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਨਾਲ ਉਹ ਸੋਕੜੇ ਵਾਲੇ ਕਈ ਅਣਗਿਣਤ ਬੱਚੇ ਇੱਥੋਂ ਤੰਦਰੁਸਤ ਹੋ ਕੇ ਗਏ। ਮਹਾਰਾਜ ਜੀ ਦੀ ਬਰਕਤ ਨੂੰ ਸਜਦਾ ਕਰਦਿਆਂ ਆਪਣੇ ਜੈਕਾਰਾ ਬੁਲਾਇਆ ਅਤੇ ਮੇਰਾ ਮਨ ਕਰਦਾ ਵੀ ਇੱਕ ਵੱਡਾ ਸਾਰਾ ਜੈਕਾਰਾ ਸਾਰੇ ਮਿਲ ਕੇ ਬੁਲਾ ਦੇਵੇ। ਗੁਰੂ ਦੀ ਜੈ ਜੈਕਾਰ, ਗੁਰੂ ਦੀ ਵਡਿਆਈ, ਇਹੀ ਕਰਨ ਲਈ ਮਹਾਰਾਜ ਨੇ ਕਿਹਾ ਵੀ ਉਹਨਾਂ ਨੂੰ ਕਹੋ ਜਾ ਕੇ ਦੁੱਖ ਭੰਜਣੀ ਜਿੱਥੇ ਬੇਰੀ ਹੈ ਉੱਥੇ ਇਸ਼ਨਾਨ ਕਰਨ, ਅੰਮ੍ਰਿਤ ਸਰੋਵਰ 'ਚ ਇਸ਼ਨਾਨ ਕਰਨ, ਉਹਨਾਂ ਦਾ ਰੋਗ ਠੀਕ ਹੋ ਜਾਏ। ਅੱਜ ਵੀ ਬੜੇ ਲੋਕ ਨੇ ਜਿਨ੍ਹਾਂ ਦੇ ਰੋਗ ਠੀਕ ਹੁੰਦੇ ਨੇ ਅਤੇ ਕਈ ਲੋਕ ਮੂਰਖਪਣੇ ਕਰਕੇ ਅੰਮ੍ਰਿਤ ਸਰੋਵਰਾਂ ਦੀ ਵੀ ਨਿੰਦਾ ਕਰਦੇ। ਇਹਨਾਂ ਨੂੰ ਸਿੱਖ ਨਾ ਸਮਝੋ, ਭਾਵੇਂ ਸਿੱਖੀ ਰੂਪ ਵਿੱਚ ਹੋਣ, ਪ੍ਰਿਥੀ ਚੰਦ ਨੇ, ਧੀਰ ਮੱਲੀਏ ਨੇ, ਇਹ ਰਾਮ ਰਾਈਏ, ਮਤ ਸੋਚੋ ਬਈ ਇਹ ਸਿੱਖ ਨੇ। ਭਾਵੇਂ ਕਿਤਨੇ ਲੋਕ ਇਹਨਾਂ ਦੇ ਪਿੱਛੇ ਹੋ ਜਾਣ ਪਰ ਸਿੱਖ ਨਹੀਂ ਹੈਗੇ, ਇਹ ਗੁਰੂ ਸਿਧਾਂਤ ਦੇ ਦੋਖੀ ਨੇ, ਗੁਰੂ ਦਰ ਇਹਨਾਂ ਦਾ ਥਾਂ ਨਹੀਂ ਹੈਗਾ। ਸਤਿਗੁਰੂ ਜੀ ਦੇ ਪਾਵਨ ਅਸਥਾਨਾਂ ਦੀ ਨਿੰਦਾ ਕਰਦੇ, ਸਿਧਾਂਤਾਂ ਦੀ ਨਿੰਦਾ ਕਰਦੇ ਨੇ, ਬਰਕਤਾਂ ਦੀ ਨਿੰਦਾ ਕਰਦੇ ਨੇ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਜਾਣ ਉੱਥੇ ਜਾ ਕੇ ਇਸ਼ਨਾਨ ਕਰੋ। ਹਾਂਜੀ, ਬ੍ਰਹਮ ਰੂਪ ਸੀ ਨਾਨਕ ਵਰਨ ਹੋ। ਸਾਰਿਆਂ ਨੂੰ ਦੱਸੋ ਵੀ ਪਾਰ ਬ੍ਰਹਮ ਦਾ ਦੂਜਾ ਰੂਪ ਗੁਰੂ ਨਾਨਕ ਨੇ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ, ਆਦ ਅੰਤ ਇੱਕ ਹੈ ਅਵਤਾਰਾ, ਸੋਈ ਗੁਰੂ ਸਮਝੀਓ ਹਮਾਰ। ਨਾਰਾਜ ਦੇ ਬਚਨ ਹਨ, ਹੋਰ ਕੋਈ ਗੁਰੂ ਨਹੀਂ ਹੈ, ਗੁਰੂ ਪਾਰ ਬ੍ਰਹਮ ਪਰਮੇਸ਼ਰ ਹੈ। ਪਾਰ ਬ੍ਰਹਮ ਪਰਮੇਸ਼ਰ ਗੁਰੂ ਨਾਨਕ ਦਾ ਨਿਰਗੁਣ ਸਰੂਪ ਹੈ ਅਤੇ ਗੁਰੂ ਨਾਨਕ ਪਾਰ ਬ੍ਰਹਮ ਪਰਮੇਸ਼ਰ ਦਾ ਸਰਗੁਣ ਸਰੂਪ ਹੈ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਮਹਾਰਾਜ ਦੇ ਬੋਲ ਹਨ। ਆਖਣ ਲੱਗੇ ਜਾਓ ਗੁਰੂ ਨਾਨਕ ਦੀ ਮਹਿਮਾ ਕਰੋ। ਹਾਂਜੀ, ਗੁਰ ਬਣ ਤਾਰਿਓ ਜਿਨਹੂੰ ਜਹਾਨ। ਜਿਨ੍ਹਾਂ ਨੇ ਗੁਰੂ ਬਣ ਕੇ ਅਵਤਾਰ ਧਾਰਨ ਕਰਕੇ ਅਤੇ ਸਾਰਾ ਸੰਸਾਰ ਦੁੱਖਾਂ ਦੇ ਸਾਗਰ ਤੋਂ ਪਾਰ ਉਤਾਰ ਦਿੱਤਾ ਹੈ। ਭਿੰਨ ਭਿੰਨ ਪੁਨ ਪੰਚੋ ਗੁਰ ਕੀ। ਭਿੰਨ ਭਿੰਨ ਵੱਖਰੀ ਵੱਖਰੀ ਜਿਹੜੇ ਪੰਜ ਗੁਰੂ ਜਾਮਿਆਂ ਦੀ ਪਾਵਨ ਬਾਣੀ ਹੈ, ਨਿਜ ਬਾਣੀ ਤੇ ਕੀਰਤ ਗਾਓ। ਉਹ ਗੁਰੂ ਦੀਆਂ ਵਡਿਆਈਆਂ ਆਪ ਲਿਖ ਕੇ ਗਾਓ,
ਇਹ ਮਹਾਰਾਜ ਨੇ ਹਿਰਦਾ ਵੀ ਦੇ ਦਿੱਤਾ ਜਿਸ ਹਿਰਦੇ 'ਚ ਪਾਰ ਬ੍ਰਹਮ ਪਰਮੇਸ਼ਰ ਦੀ ਬਾਣੀ ਆ ਸਕੇ। ਹੁਣ ਬੜੇ ਨੇ ਵਿਚਾਰੇ ਜਿਹੜੇ ਕਹਿੰਦੇ ਜੀ ਜਪਜੀ ਸਾਹਿਬ ਯਾਦ ਹੀ ਨਹੀਂ ਹੁੰਦਾ, ਕੀ ਕਰੀਏ। ਇਹਦਾ ਮਤਲਬ ਹਾਲੇ ਗੁਰੂ ਵੱਲੋਂ ਉਹ ਹਿਰਦਾ ਨਹੀਂ ਮਿਲਿਆ ਜਿੱਥੇ ਜਪਜੀ ਸਾਹਿਬ ਵੱਸ ਜਾਏ, ਜਾਪ ਸਾਹਿਬ ਵੱਸ ਜਾਏ। ਆਨੰਦ ਸਾਹਿਬ ਸੋਈਏ ਚੌਪਈ ਰਹਿਰਾਜ ਸਾਹਿਬ ਜਿੱਥੇ ਵੱਸ ਜਾਏ। ਕਈ ਐਸੇ ਗੁਰਮੁਖ ਪ੍ਰੇਮੀ ਵੀ ਨੇ ਜਿਨ੍ਹਾਂ ਨੂੰ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕੰਠਸਥ ਹੈ, ਯਾਦ ਹੈ। ਇਸ ਤਰ੍ਹਾਂ ਦੇ ਇੱਕ ਸੂਰਮੇ ਸੱਜਣ ਮੇਰੇ ਨਾਂ ਦਿਮਾਗ 'ਚੋਂ ਨਿਕਲ ਗਿਆ, ਮੈਨੂੰ ਕੈਲੀਫੋਰਨੀਆ ਯੂਨੀਵਰਸਿਟੀ ਗੁਰਦੁਆਰਾ ਸਾਹਿਬ ਵਿੱਚ ਮਿਲੇ ਸਨ। ਉਹਨਾਂ ਮੈਨੂੰ ਦੱਸਿਆ ਵੀ ਰਾਗ ਰਾਮ ਕਲੀ ਤੱਕ ਮੈਨੂੰ ਸਾਰਾ ਯਾਦ ਹੋ ਗਿਆ, ਸਾਰਾ ਦਿਨ ਬਾਣੀ ਪੜ੍ਹਦੇ ਸੁਣਦੇ ਸਨ ਅਤੇ ਨਾਲ ਪੜ੍ਹਦੇ ਨਾ ਅੱਖਾਂ ਕੋਈ ਨਹੀਂ। ਅਤੇ ਮੈਂ ਕਿਹਾ ਗੁਰਮੁਖੋ ਮੇਰਾ ਮਨ ਕਰਦਾ ਤੁਹਾਨੂੰ ਮੱਥਾ ਟੇਕਾਂ, ਤੁਹਾਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਯਾਦ ਹੋ ਗਿਆ। ਮੈਂ ਅਰਜ ਕਰਨਾ ਚਾਹੁੰਦਾ ਐਸੇ ਪਿਆਰੇ ਭਾਵਨਾ ਵਾਲੇ ਗੁਰਸਿੱਖ ਮੌਜੂਦ ਨੇ ਅਤੇ ਧੰਨ ਨੇ ਉਹ ਮੱਥਾ ਟੇਕਣ ਦੇ ਕਾਬਲ ਹਨ, ਉਹਨਾਂ ਦਾ ਸਨਮਾਨ ਹੀ ਇੰਨਾ। ਜਿਨ੍ਹਾਂ ਪਾਵਨ ਪੱਤਰਿਆਂ 'ਤੇ ਮਹਾਰਾਜ ਦੀ ਬੀੜ ਲਿਖੀ ਜਾਂਦੀ ਉਹਨਾਂ ਨੂੰ ਮੱਥਾ ਟੇਕਦੇ ਹਾਂ, ਅਤੇ ਜਿਨ੍ਹਾਂ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਯਾਦ ਹੋਵੇ ਉਹ ਵੀ ਮੱਥਾ ਟੇਕਣ ਦੇ ਹੀ ਕਾਬਲ, ਭਾਵ ਸਨਮਾਨ ਕਰਨ ਦੇ ਕਾਬਲ ਹਨ। ਮਹਾਰਾਜ ਕਹਿਣ ਲੱਗੇ ਜਾਓ ਗੁਰੂ ਦੀ ਮਹਿਮਾ ਕਰੋ, ਵਡਿਆਈ ਕਰੋ। ਜਿਹੜੇ ਭਿੰਨ ਭਿੰਨ ਵੱਖਰੇ ਵੱਖਰੇ ਸ਼ਬਦ ਸਤਿਗੁਰੂ ਜੀ ਦੇ ਪੰਜ ਜਾਮਿਆਂ 'ਚ ਆਏ ਨੇ, ਭਾਈ ਲੱਦਾ ਕਹਿਣ ਲੱਗੇ ਉਹਨਾਂ ਨੂੰ ਸਾਰਿਆਂ ਨੂੰ ਗਾਓ ਅਤੇ ਗੁਰੂਆਂ ਦੀ ਮਹਿਮਾ ਗਾਓ। ਹੋਏ ਨਿਸ ਕਪਟ ਗਰਬ ਕੋ ਪਰ ਹਰ, ਹਿਰਦੇ 'ਚੋਂ ਕਪਟ ਤਿਆਗ ਕੇ ਅਤੇ ਹੋਮੈ ਤਿਆਗ, ਇਹ ਤਰੀਕਾ ਹੈ ਸਾਧ ਸੰਗਤ। ਜਦੋਂ ਅਸੀਂ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਾਂ 3:30 ਵਜੇ ਕਿਵਾੜ ਖੁੱਲ੍ਹਦੇ ਨੇ, ਸਵੇਰੇ ਦੇਖ ਲੈਣਾ ਆ ਕੇ ਥੋੜ੍ਹਾ ਜਿਹਾ ਸਫ਼ਰ ਮੇਰਾ ਬਹੁਤ ਜ਼ਿਆਦਾ ਰਿਹਾ, ਜਿਸ ਕਰਕੇ ਥੋੜ੍ਹਾ ਜਿਹਾ ਮੇਰੇ ਕੰਠ 'ਤੇ ਅਸਰ ਪਿਆ। ਆਪ ਅਸੀਸ ਦਿਓ, ਗੁਰੂ ਠੀਕ ਕਰ ਦਿਓ। ਆਪ ਅਰਦਾਸ ਕਰੋ, ਸੰਗਤ ਦੀ ਅਰਦਾਸ ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਂਦੀ ਹੈ। ਆਪ ਜੀ ਦੀ ਅਸੀਸ ਪ੍ਰਾਪਤ ਹੋਵੇ, ਜਿਹੜੀ ਥੋੜ੍ਹੀ ਜਿਹੀ ਖਰਾਸ਼ ਹੈ ਠੀਕ ਹੋ ਜਾਏ। ਸਵੇਰੇ 3:30 ਵਜੇ ਆ ਕੇ ਦੇਖ ਲੈਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੂਲ ਅਸਥਾਨ, ਜਨਮ ਅਸਥਾਨ ਅਤੇ ਪ੍ਰਕਾਸ਼ ਹੁੰਦਾ, ਅਤੇ ਪਹਿਲੇ ਸਾਰਾ ਫਰਸ਼ ਤਖਤ ਸਾਹਿਬ ਦਾ ਸਾਰਾ ਇਸ਼ਨਾਨ ਹੁੰਦਾ। ਮੈਂ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਸ਼ਨਾਨ ਕਹਿੰਦਾ, ਵੀ ਮਹਾਰਾਜ ਆਪ ਇਸ਼ਨਾਨ ਕਰਦੇ, ਫਿਰ ਸਾਰਾ ਪੋਚਾ ਲੱਗਦਾ, ਸੁਕਾਇਆ ਜਾਂਦਾ, ਸਫਾਈ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਗਲੀਚਾ ਵਿਛਦਾ, ਫਿਰ ਉਸ ਤੋਂ ਬਾਅਦ ਵੱਡਾ ਗੱਦਾ ਵਿਛਦਾ, ਫਿਰ ਉਸ ਤੋਂ ਬਾਅਦ ਫਿਰ ਮੈਂ ਅਰਜ਼ ਕਰਾਂ ਫਿਰ ਸੋਹਣਾ ਚਾਦਰਾ ਵਿਛਦਾ, ਫਿਰ ਮਹਾਰਾਜ ਜੀ ਦਾ ਪੰਘੂੜਾ ਬਿਰਾਜਮਾਨ ਹੁੰਦਾ, ਫਿਰ ਉਸ 'ਤੇ ਗੱਦਾ ਵਿਛਦਾ, ਫਿਰ ਉਸ 'ਤੇ ਸੋਹਣਾ ਅਸਤਰਨ ਵਿਛਦਾ ਹੈ, ਫਿਰ ਗੱਦੇ ਲਗਾਏ ਜਾਂਦੇ ਨੇ, ਫਿਰ ਉਸ 'ਤੇ ਫਿਰ ਅਸਤਰਨ ਵਿਛਦਾ, ਅਤੇ ਸਾਰਾ ਦੇਖ ਕੇ ਪੂਰੀ ਨਿਗਰਾਨੀ 'ਚ ਵੀ ਇੱਕ ਜ਼ਰੇ ਦਾ ਸੌਵਾਂ ਹਿੱਸਾ ਵੀ ਮਹਾਰਾਜ ਦੇ ਆਸਣ 'ਤੇ ਨਾ ਹੋਵੇ, ਬਿਸਤਰੇ 'ਤੇ ਨਾ ਹੋਵੇ, ਅਤੇ ਫਿਰ ਮਹਾਰਾਜ ਦਾ ਪ੍ਰਕਾਸ਼ ਹੁੰਦਾ। ਅਤੇ ਜੇ ਹਿਰਦੇ ਵਿੱਚ ਕਪਟ ਦੇ ਕੰਕੜ ਹੋਣ ਤਾਂ ਪ੍ਰਕਾਸ਼ ਕਿੱਥੇ ਹੋਵੇ, ਸਵਾਰਥ ਭਰੇ ਹੋਏ ਹੋਣ ਤਾਂ ਨਿਵਾਸ ਕਿੱਥੇ ਹੋਵੇ। ਇਸ ਲਈ ਭਾਈ ਸਾਹਿਬ ਜੀ ਨੇ ਮਹਾਰਾਜ ਦੇ ਬਚਨ ਸੁਣਾਏ, ਆਖਿਆ ਹੋਏ ਨਿਸ਼ਕਪਟ ਗਰਭ ਕੋ ਪਰ ਹਰ, ਹੰਕਾਰ ਦੇ ਪੱਥਰ ਪਰੇ ਸੁੱਟੋ, ਨਿਸ਼ਕਪਟ ਹੋ ਕੇ ਕਪਟ ਦੇ ਕੰਕਰ ਪਰੇ ਸੁੱਟੋ, ਅਤੇ ਫਿਰ ਮਹਾਰਾਜ ਦੀ ਬਾਣੀ ਗਾਉਣਾ ਸ਼ੁਰੂ ਕਰੋ, ਹਿਰਦਾ ਸਮਤਲ ਹੋ ਜਾਏਗਾ ਅਤੇ ਬਾਣੀ ਉਸ ਵਿੱਚ ਉਤਰੇਗੀ। ਸਤ ਸੰਗਤ ਮਹਿ ਬੋਹਰ ਸਮਾਓ, ਔਰ ਇਸ ਤਰ੍ਹਾਂ ਫਿਰ ਸੰਗਤ ਵਿੱਚ ਲੀਨ ਹੋ ਜਾਓ, ਭਾਵ ਗੁਰੂ ਕੇ ਪੰਥ ਵਿੱਚ ਫਿਰ ਸ਼ਾਮਿਲ ਹੋ ਜਾਓ।
ਇਹ ਮਹਾਰਾਜ ਜੀ ਨੇ ਆਦੇਸ਼ ਕੀਤਾ, ਇਹੀ ਤਰੀਕਾ ਪਹਿਲੇ ਸੀ ਜੇ ਕੋਈ ਵਿਛੜ ਗਿਆ ਸ਼ਾਮਲ ਹੋਣ ਦਾ, ਇਹੀ ਤਰੀਕਾ ਅੱਜ ਹੈ ਵਿਛੜਿਆਂ ਦੇ ਸ਼ਾਮਲ ਹੋਣ ਦਾ, ਇਹੀ ਤਰੀਕਾ ਬਦਲਣਾ ਨਹੀਂ, ਯੁੱਗਾਂ ਯੁੱਗਾਂ ਤੱਕ ਰਹੇਗਾ। ਜੇ ਗੁਰ ਕੀ ਸ਼ਰਣੀ ਫਿਰ ਉਹ ਆਵੇ ਤਾਂ ਪਿਛਲੇ ਅਵਗੁਣ ਬਖਸ਼ ਲਿਆ। ਜੇ ਕੋ ਗੁਰ ਤੇ ਬੇਮੁੱਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਣਾਏ। ਫਿਰ ਮਹਾਰਾਜ ਕਿੰਨਾ ਸੋਹਣਾ ਬਚਨ ਕਹਿੰਦੇ ਨੇ, ਕਹਿ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਇਸ ਲਈ ਆਪਣੀ ਹਉਮੈ ਛੱਡ ਕੇ, ਕਪਟ ਛੱਡ ਕੇ, ਮੈਂ ਦਾ ਬੋਲ ਛੱਡ ਕੇ ਅਤੇ ਤੂੰ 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 ਦੀ ਧੁਨੀ ਅਲਾਪ ਕੇ ਫਿਰ ਗੁਰੂ ਵਿੱਚ ਗੁਰੂ ਸੰਗਤ ਵਿੱਚ ਸ਼ਾਮਲ ਹੋ ਜਾਓ। ਸੁਣ ਹਰ ਖੇ ਜਨ ਅੰਮ੍ਰਿਤ ਵਰਖੇ, ਇਹ ਬੋਲ ਸੁਣ ਕੇ ਤੇ ਜਿਵੇਂ ਅਨੰਤ ਯੁੱਗਾਂ ਤੋਂ ਪਿਆਸੇ ਦੀ ਰਸਨਾ ਤੇ ਅੰਮ੍ਰਿਤ ਬਰਸ ਪਿਆ ਹੋਵੇ, ਇਸ ਤਰ੍ਹਾਂ ਸੱਤਾ ਤੈ ਬਲਵੰਡ ਜੀ ਨੂੰ ਲੱਗਿਆ। ਦੁੱਖ ਦਰਦ ਉਰ ਸਰਬ ਬਿਲਾਓ, ਔਰ ਦੁੱਖ ਪੀੜਾ ਜਿਹੜੀ ਵਿਛੋੜੇ ਦੀ ਸੀ, ਬਹੁਤ ਰੋਏ ਸਨ, ਬਹੁਤ ਤੜਪੇ ਸਨ, ਉਹ ਨਿਕਲ ਗਈ, ਪ੍ਰਸੰਨਤਾ ਹੋ ਗਈ। ਸ੍ਰੀ ਦੁੱਖ ਭੰਜਨ ਮੱਜਣ ਕੀਨੋ, ਸ੍ਰੀ ਦੁੱਖ ਭੰਜਨ ਸਰੋਵਰ ਵਿੱਚ ਦੁੱਖ ਭੰਜਣੀ ਬੇਰੀ ਦੇ ਮੁਕਾਮ ਇਸ਼ਨਾਨ ਕੀਤਾ। ਸਿਮਰ ਨਾਮ ਸ੍ਰੀ ਗੁਰ ਕਰ ਭਾਓ, ਬੜੇ ਪ੍ਰੇਮ ਨਾਲ ਉੱਥੇ ਬੈਠ ਕੇ ਜਾਪ ਕਰਨ ਲੱਗ ਪਏ। ਮੂਲ ਮੰਤਰ ਜਾਂ ਗੁਰਮੰਤਰ ਇਹੀ ਸਾਨੂੰ ਮਿਲਿਆ ਜਪਣ ਵਾਸਤੇ। ਸ੍ਰੀ ਅਰਜਨ ਕੇ ਪੁਨ ਹੋਏ ਸਨ ਮੁਖ, ਫਿਰ ਇਸ਼ਨਾਨ ਕਰਕੇ ਜਾਪ ਕਰਕੇ ਅਰਦਾਸ ਕਰਕੇ ਤੇ ਮਹਾਰਾਜ ਜੀ ਦੇ ਸਨਮੁਖ ਗਏ। ਪਹਿਲਾਂ ਸਨਮੁਖ ਨਹੀਂ ਗਏ, ਮਹਾਰਾਜ ਦੇ ਸਨਮੁਖ ਹੋਏ ਹਨ। ਠਾਂਡੇ ਪਏ ਸੋ ਦਰਪ ਨਿਕੰਦ, ਔਰ ਇਸ ਤਰ੍ਹਾਂ ਹਉਮੈ ਨੂੰ ਮਾਰ ਕੇ ਮਹਾਰਾਜ ਜੀ ਦੇ ਚਰਨ ਸਰਨ ਦਰ ਤੇ ਖੜੇ ਹੋ ਗਏ ਹਨ। ਰੁਚਿਰ ਰਾਗਨੀ ਰਾਮ ਕਲੀ ਵਿੱਚ, ਔਰ ਇਸ ਤਰ੍ਹਾਂ ਰਾਮ ਕਲੀ ਰਾਗ ਵਿੱਚ ਕਈ ਵਾਰ ਉਰ ਧਾਰ ਆਨੰਦ, ਹਿਰਦੇ ਵਿੱਚ ਬਹੁਤ ਆਨੰਦ ਨਾਲ ਭਰ ਗਏ, ਇਤਨਾ ਸ਼ੁਕਰਾਨੇ 'ਚ ਆ ਗਏ ਕਿ ਹਿਰਦੇ ਦੀ ਤਾਰ ਗੁਰੂ ਨਾਨਕ ਦੀ ਦਰਗਾਹ ਨਾਲ ਜੁੜ ਗਈ। ਹਿਰਦਾ ਇਤਨਾ ਪਾਵਨ ਹੋ ਗਿਆ, ਜ਼ਬਾਨ ਇਤਨੀ ਪਾਵਨ ਹੋ ਗਈ ਕਿ ਗੁਰੂ ਨਾਨਕ ਖੁਦ ਜ਼ਬਾਨ 'ਤੇ ਬੋਲਣ ਲੱਗ ਪਏ ਅਤੇ ਇੱਕ ਵਾਰ ਦੀ ਰਚਨਾ ਹੋਈ ਹੈ ਜਿਹਨੂੰ ਸੱਤੇ ਅਤੇ ਬਲਵੰਡ ਕੀ ਵਾਰ ਕਹਿੰਦੇ ਹਨ। ਪੌੜੀ ਚਾਰ ਮਝਾਰ ਕਹਿਓ ਸੁਭ, ਔਰ ਇਸ ਤਰ੍ਹਾਂ ਦੇ ਨਾਲ ਚਾਰ ਪੌੜੀਆਂ ਵਿੱਚ ਪਹਿਲਾਂ ਹਾਂਜੀ ਸ੍ਰੀ ਨਾਨਕ ਕੋ ਸੁਜਸ ਬਿਲੰਦ, ਗੁਰੂ ਨਾਨਕ ਦੀਆਂ ਵਡਿਆਈਆਂ ਕੀਤੀਆਂ, ਬਈ ਲੈਣੇ ਦੀ ਫਿਰਾਈ ਹੈ, ਨਾਨਕਾ ਦੋਹੀ ਖੱਟੀ ਹੈ, ਜੋਤ ਉਹ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀ ਹੈ, ਨੌ ਕਰਤਾ ਕਾਦਰ ਕਰੇ, ਕਿਉਂ ਬੋਲ ਹੋਵਣ ਜੋ ਖੀਵੰਦੇ, ਦੇ ਗੁਣਾ ਸਤ ਭੈਣ ਭਰਾ ਹੈ, ਪਾਰੰਗਤ ਦਾਨ ਪੜੀ ਵੰਦੇ। ਇਹ ਸਾਰੇ ਪਰ ਬ੍ਰਹਮ ਪਰਮੇਸ਼ਰ ਦੀ ਦਰਗਾਹ ਦੇ ਬੋਲ ਹਿਰਦੇ ਵਿੱਚ ਵੱਜੇ ਤੇ ਕੰਠ ਤੋਂ ਗੱਜ ਕੇ ਪ੍ਰਗਟ ਹੋਏ। ਉਤੀ ਜਥਾ ਮਤ ਤਥਾ ਕਥਿਓ ਤਬ, ਜਿਸ ਤਰ੍ਹਾਂ ਹੋ ਰਹੀ ਸੀ ਉਹ ਸਾਰੀ ਕਥਨ ਕੀਤੀ ਹੈ। ਹੋਣ ਕਿਰਤਾਰਥ ਸਵਾਰਥ ਵੰਦ, ਔਰ ਬਸ ਮਨ ਵਿੱਚ ਸਵਾਰਥ ਇਹੀ ਹੈ ਕਿ ਕਿਰਤਾਰਥ ਹੋ ਜਾਈ, ਗੁਰੂ ਨਿਵਾਜ ਲਵੇ, ਬਖਸ਼ ਲਵੇ। ਇੱਕ ਇੱਕ ਪੌੜੀ ਚਤੁਰ ਗੁਰੂ ਕੀ, ਫਿਰ ਇੱਕ ਇੱਕ ਪੌੜੀ ਉਸ ਵਿੱਚ ਚਾਰ ਗੁਰੂ ਸਾਹਿਬਾਨਾਂ ਦੇ ਬਾਰੇ ਵਿੱਚ ਮਹਿਮਾ ਵਿੱਚ, ਸੁੰਦਰ ਕੀਰਤ ਕਹੀ ਬਣਾਏ, ਬਹੁਤ ਸੋਹਣੇ ਬੋਲ ਪਾਰ ਬ੍ਰਹਮ ਪਰਮੇਸ਼ਰ ਦੀ ਦਰਗਾਹ ਤੋਂ ਪ੍ਰਾਪਤ ਹੋਏ, ਉਹਨਾਂ ਰਾਹੀਂ ਇਹ ਵਾਰ ਤਿਆਰ ਕੀਤੀ। ਸ੍ਰੀ ਅਰਜਨ ਪ੍ਰਤੱਖ ਅਗਰ ਤਿਥ, ਔਰ ਇਸ ਤਰ੍ਹਾਂ ਪ੍ਰਤੱਖ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਬਿਰਾਜ ਕੇ ਬੈਠ ਕੇ ਹੱਥ ਜੋੜ ਸ਼ਬਦ ਈ ਸੁਣਾਏ, ਇਹ ਸੁਣਾਉਣ ਦਾ ਵੀ ਢੰਗ ਇਹ ਹੈ ਹੱਥ ਜੋੜ ਕੇ, ਇਹ ਨਹੀਂ ਵੀ ਮੈਂ ਬੜਾ ਸੁਣਾ ਰਿਹਾ, ਹੱਥ ਜੋੜ ਕੇ ਸਿਰ ਝੁਕਾ ਕੇ, ਕਿਉਂਕਿ ਅਸਲੀਅਤ ਇਹ ਹੀ ਹੈ ਸਾਧ ਸੰਗਤ, ਕੋਈ ਆਪਣੇ ਬਲ ਨਾਲ ਨਹੀਂ ਜਪ ਸਕਦਾ, ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਉ, ਗੁਰੂ ਆਪ ਬਲ ਦਿੰਦਾ ਹੈ, ਇਹ ਨਾ ਕਿਤੇ ਸਮਝ ਲੈਣਾ
ਬਈ ਜਿਹੜਾ ਤੁਸੀਂ ਆਏ ਹੋ ਆਪਣੇ ਬਲ ਨਾਲ ਆ ਗਏ, ਜੋ ਸੇਵਾ ਭੇਟਾ ਦਸਵੰਦ ਕੀਤਾ ਹੈ ਆਪਣੇ ਬਲ ਨਾਲ ਕਰ ਦਿੱਤਾ, ਆਪਣੇ ਬਲ ਨਾਲ ਤੁਹਾਡੇ 'ਚੋਂ ਕੋਈ ਨਹੀਂ ਆਇਆ, ਜਿਤਨੇ ਪਹੁੰਚੇ ਹੋ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਲੈ ਕੇ ਆਏ। ਅੱਛਾ, ਆਪ ਲਿਆਉਣ ਦਾ ਇੱਕ ਮਤਲਬ ਵੀ ਹੋਰ ਹੈਗਾ, ਉਸਨੂੰ ਵੀ ਸਮਝਣਾ। ਜਿਸ ਬੰਦੇ ਨਾਲ ਤੁਹਾਡੀ ਨੇੜਤਾ ਨਾ ਹੋਵੇ, ਜਾਣ ਪਛਾਣ ਨਾ ਹੋਵੇ, ਉਹ ਦਰਵਾਜ਼ੇ 'ਤੇ ਆ ਜਾਏ ਅਤੇ ਤੁਸੀਂ ਦਰਵਾਜ਼ਾ ਖੋਲ੍ਹਦੇ ਹੋ, ਤੁਸੀਂ ਕਹਿੰਦੇ ਹੋ ਅਸੀਂ ਤੈਨੂੰ ਜਾਣਦੇ ਨਹੀਂ ਭਾਈ, ਫਿਰ ਕਦੀ ਆਈ, ਵਿਹਲੇ ਨਹੀਂ। ਅਤੇ ਫਿਰ ਮੈਂ ਅਰਜ਼ ਕਰਾਂ, ਜਿਸ ਨੂੰ ਆਪ ਬੁਲਾ ਕੇ ਲਿਆਓ, ਇਹਦਾ ਮਤਲਬ ਉਹ ਬਹੁਤ ਆਪਣਾ ਹੁੰਦਾ। ਕੋਈ ਆਪਣਾ ਹੀ ਆਪਣੇ ਘਰ ਪ੍ਰਵੇਸ਼ ਕਰ ਸਕਦਾ, ਦੂਜਾ ਨਹੀਂ ਕਰ ਸਕਦਾ। ਅਤੇ ਮੈਂ ਅਰਜ਼ ਕਰਾਂ, ਜੇ ਤੁਹਾਨੂੰ ਗੁਰੂ ਪਾਤਸ਼ਾਹ ਜੀ ਨੇ ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਪਵ ਲਇਓ, ਅਤੇ ਆਪਣੇ ਘਰ ਹੀ ਨਹੀਂ ਲਿਆਂਦਾ, ਆਪਣੀ ਗੋਦ ਵਿੱਚ ਵੀ ਬਿਠਾਇਆ ਹੈ, ਅਤੇ ਫਿਰ ਗੁਰੂ ਤੁਹਾਨੂੰ ਕਿੰਨਾ ਕੁ ਆਪਣਾ ਸਮਝਦਾ ਹੋਏਗਾ। ਇੱਥੋਂ ਹੀ ਹਿਸਾਬ ਲਾ ਲਓ ਬਈ ਮਹਾਰਾਜ ਤੁਹਾਨੂੰ ਕਿੰਨਾ ਕੁ ਆਪਣਾ ਸਮਝਦੇ ਨੇ, ਕਿੰਨੀ ਕੁ ਨੇੜਤਾ ਰੱਖਦੇ ਨੇ। ਸਤਿਗੁਰੂ ਜਿਨ੍ਹਾਂ ਨਾਲ ਨੇੜਤਾ ਰੱਖਦੇ ਨੇ, ਉਹਨਾਂ ਨੂੰ ਆਪਣਾ ਜਸ ਕਰਨ ਦੀਆਂ ਵਡਿਆਈਆਂ ਦਿੰਦੇ। ਮਹਾਰਾਜ ਜੀ ਸਾਹਮਣੇ ਬਿਰਾਜੇ ਸਨ, ਅਤੇ ਸੁਣਾਉਣ ਵਾਲਾ ਫਿਰ ਹੱਥ ਜੋੜ ਕੇ ਸੁਣਾਉਂਦਾ। ਹੁਣ ਤੁਸੀਂ ਬੈਠੇ ਹੋ ਨਾ ਹੱਥ ਜੋੜ ਕੇ, ਇਹ ਮਹਾਰਾਜ ਜੀ ਦਾ ਅਦਬ ਕਰਦਿਆਂ ਹੋਇਆ ਉਹ ਗੁਰੂ ਜਸ ਸੁਣਾ ਰਹੇ ਹਨ। ਭਏ ਪ੍ਰਸੰਨ ਵਾਰ ਕੋ ਸੁਣ ਕੇ, ਤੇ ਮਹਾਰਾਜ ਜੀ ਇਸ ਵਾਰ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ। ਪਿਓ ਦਾਦੇ ਜਿਵੇਂ ਹਾ ਪੋਤਰਾ ਪਰਵਾਨ, ਸਾਰਾ ਸੁਣਿਆ ਤੇ ਬਹੁਤ ਪ੍ਰਸੰਨ ਹੋਏ। ਤਪ ਸ੍ਰੀ ਗ੍ਰੰਥ ਵਿਖੇ ਲਿਖਵਾਏ, ਮਹਾਰਾਜ ਇਤਨੇ ਪ੍ਰਸੰਨ ਹੋ ਗਏ, ਆਖਣ ਲੱਗੇ ਜੋ ਸਾਡੇ ਹਿਰਦੇ 'ਚ ਪ੍ਰਗਟ ਹੈ ਉਹ ਇਹਨਾਂ ਦੇ ਹਿਰਦੇ 'ਚ ਵੀ ਪ੍ਰਗਟ ਹੈ, ਫਰਕ ਕੋਈ ਨਹੀਂ ਰਹਿ ਗਿਆ। ਇਸ ਲਈ ਜੋ ਮਹਿਮਾ ਇਹਨਾਂ ਤੋਂ ਸਤਿਗੁਰੂ ਨੇ ਅਖਵਾਈ ਹੈ, ਉਹ ਸਾਡੀ ਬਾਣੀ ਜੋ ਸਮਾਨ ਹੈ, ਅਤੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਣਾ ਚਾਹੀਦਾ। ਇਹਦਾ ਮਤਲਬ ਹੈ ਅਭਿਮਾਨ ਸੀ ਅਤੇ ਬਾਹਰ ਚਲੇ ਗਏ, ਅਤੇ ਨਿਰਮਾਣ ਹੋਏ ਅਤੇ ਇੰਨੇ ਅੰਦਰ ਆ ਗਏ, ਮਹਾਰਾਜ ਨੇ ਆਪਣਾ ਸਿੰਘਾਸਣ ਹੀ ਦੇ ਦਿੱਤਾ। ਅੱਜ ਬਾਬਾ ਸੱਤਾ ਬਲਵੰਡ ਜੀ ਦੇ ਸਿਰ 'ਤੇ ਵੀ ਤਾਂ ਚੌਰ ਝੁੱਲਦਾ ਪਿਆ, ਮੱਥਾ ਟਿਕਦਾ ਪਿਆ, ਸੁਖਾਸਨ ਪ੍ਰਕਾਸ਼ ਹੁੰਦਾ ਪਿਆ, ਚੰਦੋਆ ਝੁੱਲਦਾ ਪਿਆ। ਇਹ ਤਾਂ ਮਿਲਿਆ, ਗੁਰੂ ਦਾ ਅਦਬ ਕੀਤਾ, ਗੁਰੂ ਦੇ ਬਚਨਾਂ ਨੂੰ ਮੰਨ ਲਿਆ। ਪਹਿਲੇ ਅਭਿਮਾਨ ਸੀ ਭਾਵੇਂ, ਪਰ ਹੁਣ ਨਿਰਮਾਣਤਾ ਦਾ ਸਾਗਰ ਹੋ ਗਏ ਹਨ। ਰੋਗ ਛੀਨ ਪਾ ਤਨ ਨਵੀਨ ਸੁਭ, ਤੇ ਜਿਹੜਾ ਰੋਗ ਲੱਗਿਆ ਸੀ ਤਨ ਦੇ ਫਟ ਜਾਣ ਦਾ, ਉਹ ਵੀ ਨਿਵਰ ਗਿਆ, ਨਿਰੋਗੀ ਹੋ ਗਿਆ। ਮੈਂ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ 'ਚ ਦੇਖਿਆ ਸੀ ਇੱਕ ਬੰਦੇ ਦਾ ਸਰੀਰ ਫਟਿਆ ਹੋਇਆ, ਉਹ ਮਹਾਰਾਜ ਜੀ ਦਾ ਪੋਚਾ ਲੈ ਕੇ ਨਾ ਜਿਹੜਾ ਫਰਸ਼ 'ਤੇ ਫੇਰੀਦਾ, ਉਹ ਆਪਣੇ ਸਰੀਰ 'ਤੇ ਲਗਾ ਰਿਹਾ ਸੀ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਸੱਜਣਾ ਤੂੰ ਠੀਕ ਹੋ ਜਾਣਾ, ਅਤੇ ਜਦੋਂ ਠੀਕ ਹੋ ਜਾਏਗਾ ਦੱਸ ਦੇਵੀ। ਮੈਨੂੰ ਕਹਿਣ ਲੱਗਾ ਦੱਸ ਦੇਵਾਂਗਾ। ਗੁਰੂ ਠੀਕ, ਉਸਨੂੰ ਗੁਰੂ ਨੇ ਠੀਕ ਕਰ ਦਿੱਤਾ। ਹੈ ਬਨਾਰਸ ਦਾ ਇੱਕ ਪਰਿਵਾਰ ਹੈਗਾ, ਭਾਈ ਗੁਰਮੀਤ ਸਿੰਘ ਨਾਮ ਹੈ ਉਹਨਾਂ ਦਾ, ਬੇਟੀ ਉਹਨਾਂ ਦੀ ਦਾ ਨਾਮ ਖੁਸ਼, ਮੇਰੇ ਖਿਆਲ ਮੁਸਕਾਨ ਕੌਰ ਹੈ ਸ਼ਾਇਦ। ਉਹਦੇ ਕਮਰ ਦਾ ਇਲਾਜ ਨਹੀਂ ਹੁੰਦਾ ਸੀ, ਅਤੇ ਜਿਸ ਤਰ੍ਹਾਂ ਬਸਤਰ ਤਾਰ 'ਤੇ ਪਾ ਦੇਈਦਾ ਨਾ ਅਤੇ ਲਟਕ ਜਾਂਦਾ, ਇਸ ਤਰ੍ਹਾਂ ਉਠਾਉਂਦੇ ਸਨ ਅਤੇ ਕਮਰ ਲਟਕ ਜਾਂਦੀ ਸੀ। ਮੈਨੂੰ ਕਹਿਣ ਲੱਗੇ ਅਰਦਾਸ ਕਰੋ, ਰੋ ਵੀ ਰਹੇ ਸਨ ਦੋਵੇਂ ਜੀ, ਚੰਗੇ ਗੁਰਮੁਖ, ਕਾਰੋਬਾਰ ਵੀ ਮਹਾਰਾਜ ਨੇ ਸੋਹਣੇ ਦਿੱਤੇ। ਇੱਕ ਹੋਰ ਸੱਜਣ ਨੇ ਭਾਈ ਹੈਪੀ ਜੀ ਕਰਕੇ ਉਹਨਾਂ ਦਾ ਨਾਮ, ਮੈਨੂੰ ਕਹਿਣ ਲੱਗੇ ਤੁਸੀਂ ਇੱਥੇ ਆਓ। ਆਪਣੇ ਘਰ ਉਹਨਾਂ ਨੇ ਉਤਾਰਾ ਦਿੱਤਾ, ਅਰਦਾਸ ਹੋਈ ਮਹਾਰਾਜ ਦੇ ਚਰਨਾਂ 'ਚ ਵੀ ਗੁਰੂ ਤੂੰ ਸਭ ਨੂੰ ਨਿਰੋਗ ਕਰ ਦਿੰਦਾ ਹੈ, ਦੁਨੀਆਂ 'ਤੇ ਐਸਾ ਇੱਕ ਵੀ ਰੋਗ ਨਹੀਂ ਹੈ
ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਘਰ ਆ ਕੇ ਠੀਕ ਨਹੀਂ ਹੋ ਸਕਦਾ, ਸਾਰੇ ਹੀ ਠੀਕ ਹੋ ਜਾਂਦੇ। ਮੈਂ ਉਸ ਤੋਂ ਬਾਅਦ ਇੰਗਲੈਂਡ ਚਲਾ ਗਿਆ ਅਤੇ ਇੰਗਲੈਂਡ ਤੋਂ ਮੈਂ ਵਾਪਸ ਆਇਆ, ਦਰਬਾਰ ਸਾਹਿਬ ਮੰਜੀ ਸਾਹਿਬ ਕਥਾ ਸੀ, ਮੈਂ ਅੱਗੇ ਵੀ ਇਹ ਜ਼ਿਕਰ ਕੀਤਾ, ਦੁਹਰਾ ਰਿਹਾ ਤਾਂ ਕਿ ਤੁਹਾਡੀ ਸ਼ਰਧਾ ਭਰੋਸਾ ਹੋਰ ਬਣ ਜਾਵੇ। ਅਤੇ ਇੱਕ ਬੱਚੀ ਲੰਗਰ ਛਕਾਉਣ ਵਾਸਤੇ ਅੱਗੇ ਅੱਗੇ ਬਰਤਨ ਰੱਖੇ, ਪ੍ਰਸ਼ਾਦਾ ਲਿਆਵੇ, ਅਤੇ ਭਾਈ ਗੁਰਮੀਤ ਸਿੰਘ ਮੈਨੂੰ ਕਹਿਣ ਲੱਗੇ, ਪਤਾ ਇਹ ਬੱਚੀ ਕੌਣ ਹੈ? ਮੈਂ ਕਿਹਾ ਪਛਾਣਿਆ ਤਾਂ ਮੈਂ ਨਹੀਂ। ਮੈਨੂੰ ਕਹਿਣ ਲੱਗੇ, ਹੋਈ ਜਿਹਨੂੰ ਦਿੱਲੀ ਤੋਂ ਵੀ ਵੱਡੇ ਹਸਪਤਾਲਾਂ ਤੋਂ ਜਵਾਬ ਮਿਲ ਗਿਆ, ਬਨਾਰਸ ਵੱਡੇ ਹਸਪਤਾਲ ਤੋਂ ਵੀ ਜਵਾਬ ਮਿਲ ਗਿਆ, ਅਤੇ ਗੁਰੂ ਨਾਨਕ ਦੀ ਸੰਗਤ ਦੀ ਚਰਨ ਧੂੜ ਨੇ ਇਹਨੂੰ ਨੌ ਬਰਨੌ ਕਰ ਦਿੱਤਾ। ਗੁਰੂ ਦੀ ਉਪਮਾ ਰੋਗ ਰਹਿਤ ਕਰ ਦਿੰਦੀ ਹੈ, ਸੋਗ ਰਹਿਤ ਕਰ ਦਿੰਦੀ ਹੈ। ਬਸ ਗੁਰੂ ਨਾਲ ਜੁੜ ਜਾਈਏ, ਗੁਰੂ ਨੂੰ ਸਮਝ ਲਈਏ ਕਿ ਹੇ ਗੁਰੂ ਤੂੰ ਮੇਰਾ ਹੈ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਹੀਂ, ਸਾਡਾ ਭਰੋਸਾ ਬਣ ਜਾਏ। ਦੇਖੋ ਮਹਾਰਾਜ ਨੇ ਸਰੀਰ ਵੀ ਠੀਕ ਕਰ ਦਿੱਤਾ ਔਰ ਸਨਮਾਨ ਇਹਨਾਂ ਦੇ ਦਿੱਤਾ। ਜੇ ਗੁਰ ਕੀ ਚਰਣੀ ਫਿਰ ਉਹ ਆਵੇ, ਮੈਂ ਬਚਨ ਕੀਤਾ ਪਿਛਲੇ ਅਵਗੁਣ ਬਖਸ਼ ਲਿਆ, ਜੈਸਾ ਬਾਰਕ ਪਾਏ ਸੁਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ ਬਹੁਰ ਪਿਤਾ ਗੱਲ ਲਾ, ਪਿਛਲੇ ਅਵਗੁਣ ਬਖਸ਼ ਲਏ ਪ੍ਰਭ ਆਗੈ ਮਾਰ। ਜਿਹੜੇ ਵੱਖਰੇ ਹੋਏ ਫਿਰਦੇ ਨੇ ਆਪਣੇ ਗਿਆਨ ਦੇ ਹੰਕਾਰ ਕਰਕੇ, ਪੂਜਾ ਦੇ ਹੰਕਾਰ ਕਰਕੇ, ਵੀ ਮੇਰੀ ਪੂਜਾ ਬੜੀ, ਮੇਰੇ ਪਿੱਛੇ ਲੋਕ ਬੜੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ, ਇਹ ਲੋਕ ਉਨਾ ਚਿਰ ਹੀ ਹੈ ਜਿੰਨਾ ਚਿਰ ਤੁਹਾਨੂੰ ਪੰਥ ਨੇ ਰੱਖਿਆ ਹੋਇਆ। ਜਦੋਂ ਪੰਥ ਨੇ ਕੱਢ ਦਿੱਤਾ ਤੇ ਫਿਰ ਤੁਹਾਨੂੰ ਮੂੰਹ ਕਿਸੇ ਲਾਉਣਾ ਨਹੀਂ, ਅੱਜ ਤੱਕ ਕਿਸੇ ਨੂੰ ਮੂੰਹ ਲੱਗਾ ਹੀ ਨਹੀਂ ਹੈ ਜਿਹੜਾ ਪੰਥ ਚੋਂ ਨਿਕਲ ਗਿਆ। ਇਸ ਲਈ ਹੰਕਾਰੀ ਨਾ ਬਣੀਏ, ਨਿਰਮਾਣ ਬਣੀਏ ਤੇ ਝੁੱਕ ਕੇ ਰਹੀਏ ਤੇ ਗੁਰੂ ਦੀਆਂ ਬਰਕਤਾਂ ਨਾਲ ਝੋਲੀਆਂ ਭਰ ਲਈਏ। ਲੋਕ ਬਿਲੋਕ ਰਹੇ ਵਿਸਮਾਏ, ਜਿਹੜਾ ਦੇਖੇ ਉਹੀ ਵਿਸਮਾਦਿਤ ਹੁੰਦਾ ਜਾਏ, ਬਈ ਮਹਾਰਾਜ ਨੇ ਸਾਰਾ ਹੀ ਰੋਗ ਖਤਮ ਕਰ ਦਿੱਤਾ ਤੇ ਅਪਮਾਨ ਵੀ ਮੁੱਕ ਗਿਆ ਤੇ ਦਰਗਾਹ ਤੱਕ ਸਨਮਾਨ ਕਰ ਦਿੱਤਾ। ਪੜ੍ਹੈ ਸੁਣੈ ਜੋ ਵਾਰ ਪ੍ਰੇਮ ਕਰ, ਭਾਈ ਸਾਹਿਬ ਕਹਿੰਦੇ ਨੇ ਜਿਹੜੀ ਇਸ ਵਾਰ ਨੂੰ ਗੁਰੂ ਮਹਿਮਾ ਦੀ ਇਹ ਵਾਰ ਹੈ, ਸਤੈ ਅਤੇ ਬਲਵੰਡ ਡੂਮ ਆਖੀ, ਇਸ ਵਾਰ ਨੂੰ ਜਿਹੜੇ ਪ੍ਰੇਮ ਸਾਹਿਤ ਪੜ੍ਹਦੇ ਹਨ, ਤਨ ਕੇ ਰੋਜ ਤਿਸਕੇ ਹੋਏ ਹਨ, ਉਹਦੇ ਸਾਰੇ ਰੋਗ ਜਾਂਦੇ ਰਹਿੰਦੇ ਹਨ। ਨਿਤ ਪ੍ਰਤ ਨੇਮ ਕਰਹਿ ਮੁਖ ਉਚਰਹਿ, ਜਿਹੜੇ ਰੋਜ਼ਾਨਾ ਨੇਮ ਨਾਲ ਮਹਾਰਾਜ ਦੀ ਬਾਣੀ ਪੜ੍ਹਦੇ ਨੇ, ਵਾਰ ਪੜ੍ਹਦੇ ਹਨ, ਗੁਰ ਕੀ ਸਰਦਾ ਵਧੈ ਮਹਾਨ, ਗੁਰੂ ਪਾਤਸ਼ਾਹ ਜੀ ਦੇ ਗੁਰੂ ਜਾਮਿਆਂ ਦੀ ਉਸਤਤ ਹੈ, ਉਹਦੇ ਹਿਰਦੇ ਚ ਗੁਰੂ ਦੀ ਸ਼ਰਧਾ ਬਹੁਤ ਵੱਧ ਜਾਂਦੀ ਹੈ। ਮਨ ਬਾਛਤ ਕੋ ਦੇਤ ਗੁਰੂ ਜਸ, ਗੁਰੂ ਦਾ ਜਸ ਕਰਨ ਵਾਲਿਆਂ ਨੂੰ ਗੁਰੂ ਮਨ ਬਾਛਤ ਫਲ ਦਿੰਦਾ, ਮਨ ਇੱਛੇ ਪਦਾਰਥਾਂ ਨਾਲ ਝੋਲੀਆਂ ਭਰਦਾ ਹੈ। ਧਰਹਿ ਪ੍ਰੇਮ ਕਰ ਰੂਪ ਜੋ ਧਿਆਨ, ਜਿਹੜੇ ਮਹਾਰਾਜ ਜੀ ਦਾ ਪ੍ਰੇਮ ਨਾਲ ਧਿਆਨ ਕਰਦੇ ਨੇ, ਭਾਵ ਪ੍ਰੇਮ ਨਾਲ ਧਿਆਨ ਨਾਲ ਜਪਦੇ ਨੇ, ਉਹਨਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਅਸ ਕੋ ਵਸਤੂ ਜੋ ਹੱਥ ਨਾ ਆਵੇ, ਐਸੀ ਕਿਹੜੀ ਵਸਤੂ ਹੈ ਜਿਹੜੀ ਬਾਣੀ ਪੜ੍ਹ ਕੇ ਜਾਪ ਕਰਕੇ ਪ੍ਰਾਪਤ ਨਹੀਂ ਹੁੰਦੀ? ਪਾਠ ਕਰੈ ਸ੍ਰੀ ਗ੍ਰੰਥ ਮਹਾਨ, ਮਹਾਨ ਗ੍ਰੰਥਾਂ ਦੇ ਸਿਰਮੌਰ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪਾਠ ਕਰਦਾ ਹੈ, ਉਹਦੀਆਂ ਸਭ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਸਭ ਲਗੀ ਸ੍ਰੀ ਅਰਜਨ ਜੀ ਤਬ, ਇਸ ਤਰ੍ਹਾਂ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਉਸ ਵੇਲੇ ਦੀਵਾਨ ਲੱਗਿਆ ਸੀ। ਲੱਦੇ ਕੀ ਉਪਮਾ ਬੜ ਕੀਨ, ਸੰਗਤਾਂ ਨੇ ਵੀ ਭਾਈ ਲੱਦੇ ਪਰਉਪਕਾਰੀ ਦੀ ਉਪਮਾ ਕੀਤੀ ਤੇ ਸਤਿਗੁਰੂ ਜੀ ਨੇ ਵੀ ਚੰਗੇ ਸ਼ਬਦ ਆਖੇ। ਧਨ ਸੇਖ ਪੁਨ ਪਰ ਉਪਕਾਰੀ, ਮਹਾਰਾਜ ਕਹਿਣ ਲੱਗੇ ਸਿੱਖੀ ਧਨ ਹੈ ਤੇ ਸਿੱਖੀ ਪਰਉਪਕਾਰੀ ਵੀ ਹੈ, ਪਰ ਹਿਤ ਜਿਨਹੂੰ ਲਾਜ ਤਜ ਦੀਨ, ਪਰਾਇਆ ਹਿਤ ਕਰਨ ਵਾਸਤੇ ਮੂੰਹ ਕਾਲਾ ਤੱਕ ਆਪਣਾ ਕਰਾਇਆ ਹੈ ਭਾਈ ਲੱਦਾ ਜੀ ਨੇ। ਕਰ ਨਸ ਕਹਿ ਕੋ ਕਰਹੁ ਸੋ ਐਸੇ, ਇਸ ਤਰ੍ਹਾਂ ਨਹੀਂ ਕੋਈ ਕਰ ਸਕਦਾ, ਦੂਜਿਆਂ ਦੇ ਕਸ਼ਟ ਨਿਵਾਰਨ ਲਈ
ਆਪਣਾ ਅਪਮਾਨ ਵੀ ਕਰਾ ਲੈਣਾ, ਇਹ ਅਗਰ ਕਿਸੇ ਦੇ ਹਿੱਸੇ ਆਇਆ ਤੇ ਗੁਰਸਿੱਖਾਂ ਦੇ ਹਿੱਸੇ ਆਇਆ ਹੈ। ਜਾਣੇ ਪਏ ਰਬਾਬੀ ਦੀਨ, ਜਾਣ ਲਿਆ ਵੀ ਵਿਚਾਰੇ ਦੀਨ ਹਨ ਰਬਾਬੀ। ਦਵੈਪੁਰ ਵਿਖੇ ਕੋ ਵੇਖ ਦਿਖਾਇਓ, ਔਰ ਦਵਾਪੁਰ ਲਾਹੌਰ ਤੇ ਅੰਮ੍ਰਿਤਸਰ ਵਿੱਚ ਇਹ ਮੁਖੜਾ ਕਾਲਾ ਕਰਕੇ ਦਿਖਾਇਆ। ਅਰਜ ਗੁਜ਼ਾਰ ਕੀਏ ਦੁਖਹੀਨ, ਸਾਡੇ ਕੋਲ ਬੇਨਤੀਆਂ ਕਰਕੇ ਤੇ ਇਹਨਾਂ ਨੂੰ ਦੁੱਖਾਂ ਤੋਂ ਨਿਜ਼ਾਤ ਦਿਵਾ ਦਿੱਤੀ। ਐਸੇ ਸਿੱਖ ਧਨ ਹਨ ਸਾਧ ਸੰਗਤ, ਉਹ ਵਡਿਆਈ ਦੇ ਯੋਗ ਹਨ। ਇਸ ਲਈ ਜੇ ਕੋਈ ਟੁੱਟਿਆ ਹੋਇਆ ਨੂੰ ਜੋੜਨ ਵਿੱਚ ਸਹਾਈ ਹੋ ਜਾਏ ਤੇ ਮਹਾਰਾਜ ਉਸ ਨੂੰ ਵੀ ਧਨ ਧਨ ਕਹਿੰਦੇ ਹਨ। ਸਤਿਗੁਰੂ ਪਾਤਸ਼ਾਹ ਮਿਹਰਾਂ ਕਰ ਦੇਵਣ, ਬੜੇ ਪ੍ਰੇਮ ਨਾਲ ਇਕਾਗਰਤਾ ਨਾਲ ਆਪ ਸਾਰਿਆਂ ਨੇ ਸਰਵਣ ਕੀਤਾ ਹੈ। ਅੰਮ੍ਰਿਤ ਵੇਲੇ ਫਿਰ 3:15 ਹਾਜ਼ਰ ਹੋਵੋ, ਮਹਾਰਾਜ ਜੀ ਦੇ ਇਸ਼ਨਾਨ ਦੀ ਸੇਵਾ ਦੇ ਦੀਦਾਰ ਕਰੋ ਔਰ ਖੁਸ਼ੀਆਂ ਪ੍ਰਾਪਤ ਕਰੋ। ਆਓ 2 ਪੰਕਤੀਆਂ ਆਖਰੀ ਸਰਵਣ ਕਰੀਏ, ਫਿਰ ਖਿਮਾ ਪ੍ਰਾਰਥੀ ਹੋਈਏ। ਕਰਨਸ ਕਹਿ ਕੋ ਕਹਿਓ ਸੋ ਐਸੇ, ਜਾਣੇ ਭਏ ਰਬਾਬੀ ਦੀਨ, ਦਵੈਪੁਰ ਵਿਖੇ ਕੁਬੇਖ ਦਿਖਾਇਓ, ਅਰਜ ਗੁਜ਼ਾਰ ਕੀਏ ਦੁਖਹੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੁਰੂ ਗੋਬਿੰਦ।